ਵਾਹਿ ਸਤਿ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਨ ਪਰ ਤਖ ਗੁਰੂ ਨਿਸਤਾਰੀ ਬਦ ਬਖਤ ਹਮ ਤੂੰ ਬਖੀਲ ਗਾਫਿਲ ਬੇ ਨਜ਼ਰ ਬੇਵਾਕ ਨਾਨਕ ਬੁਗੋਇਤ ਜਨ ਤੁਰਾ ਤੇਰੇ ਚਾਕਰਾਂ ਪਾਸਾ ਪਰਮ ਸਨਮਾਨਯੋਗ ਹਾਜ਼ਰਾ ਹਜ਼ੂਰ ਜ਼ਹਿਰਾ ਜ਼ਹੂਰ ਸਰਬ ਕਲਾ ਭਰਪੂਰ ਚਵਰ ਛਤਰ ਤਖਤ ਦੇ ਮਾਲਕ ਰੂਹਾਨੀਅਤ ਦੇ ਭੰਡਾਰ ਵਰਤੋਂ ਆਲਮ ਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਮੁਕੱਦਸ ਹਜ਼ੂਰੀ ਅੰਦਰ ਆਪ ਜੀ ਸਹਿਜ ਪਾਠ ਦੀ ਲੜੀ ਦੀ ਜਿਹੜੀ ਇਹ ਸੰਧਿਆ ਵੇਲੇ ਦੀ ਰੋਸ ਦੀ ਸਤਿਗੁਰ ਜੀ ਵੱਲੋਂ ਇਸ ਦਰ ਨੂੰ ਬਹੁਤ ਵੱਡੀ ਬਖਸ਼ਿਸ਼ ਹੈ ਜਿਹੜੀ ਇਹ ਮਰਿਆਦਾ ਹੈ ਨੇਮ ਹੈ ਆਪ ਜੁੜ ਕੇ ਬੈਠੇ ਹੋ ਜੀ ਜਿੰਨੇ ਆਪ ਗੁਰ ਦਰਬਾਰ 'ਚ ਬੈਠੇ ਹੋ ਕਰੋ ਮਨੋ ਬਿਰਤੀਆਂ ਇਕਾਗਰ ਵਿਚਾਰ ਆਰੰਭਣ ਤੋਂ ਪਹਿਲਾਂ ਸਾਰੇ ਹੀ ਗੁਰੂ ਬਖਸ਼ੀ ਫਤਿਹ ਸਾਂਝੀ ਕਰੋ ਜੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਝ ਮਹਲਾ ਤੀਜਾ ਸਭ ਘੱਟ ਆਪੇ ਭੋਗਣ ਹਾਰਾ ਅਲਖ ਵਰਤੈ ਅਗਮ ਅਪਾਰਾ ਸਤਿਗੁਰੂ ਜੀ ਦੀ ਅਗਮੀ ਬਾਣੀ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਇਹ ਬਾਣੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਪ੍ਰਭੂ ਆਪ ਸਾਰਿਆਂ ਦੇ ਵਿੱਚ ਨਾ ਸਿਰਫ ਵਸਦਾ ਹੈ ਬਲਕਿ ਆਪ ਅੰਦਰ ਵਸ ਕੇ ਉਹ ਮਨੁੱਖ ਦੇ ਰਾਹੀਂ ਇਸ ਸੰਸਾਰ ਦੇ ਵਿੱਚ ਜਿੰਨਾ ਕੁਛ ਵੀ ਭੋਗਣ ਵਾਲਾ ਹੈ ਉਹਨੂੰ ਭੋਗਦਾ ਵੀ ਹੈ। ਅਲਖ ਵਰਤੈ ਅਗਮ ਅਪਾਰਾ, ਉਹ ਅਲਖ ਹੈ, ਲੱਖਿਆ ਨਹੀਂ ਜਾ ਸਕਦਾ, ਇੰਨੇ ਕੁ ਵੱਡੇ ਰੂਪ ਦੇ ਵਿੱਚ ਵਰਤਦਾ ਕਿ ਬੰਦੇ ਦੀ ਮਤ ਉਸ ਥਾਂ ਤੱਕ ਅਹਿਸਾਸ ਵੀ ਨਹੀਂ ਕਰ ਸਕਦੀ ਕਿ ਪ੍ਰਭੂ ਦਾ ਰੂਪ ਇਹ ਵੀ ਹੈ, ਇਹ ਵੀ ਪ੍ਰਭੂ ਦੇ ਚੂਜ ਨੇ। ਕਈ ਵਾਰੀ ਬੰਦਾ ਕਾਮਯਾਬੀ ਨੂੰ ਆਪਣੀ ਮੰਨ ਲੈਂਦਾ ਅਤੇ ਨਾ ਕਾਮਯਾਬੀ ਨੂੰ ਰੱਬ ਉੱਤੇ ਸੁੱਟ ਦਿੰਦਾ, ਇਹ ਬੰਦੇ ਦੀ ਫਿਤਰਤ ਹੈ। ਪਰ ਕਾਮਯਾਬੀ ਨਾ ਕਾਮਯਾਬੀ ਇਹ ਦੋਨੋਂ ਰੂਪ ਦੇ ਵਿੱਚ ਅਲਖ ਵਰਤਾ ਹੈ। ਅਗਮ ਅਪਾਰਾ, ਗੁਰ ਕੈ ਸ਼ਬਦ ਮੇਰਾ ਹਰ ਪ੍ਰਭ ਧਿਆਈ ਹੈ, ਜਿਹੜਾ ਗੁਰੂ ਕੇ ਸ਼ਬਦ ਨੂੰ ਪ੍ਰਭੂ ਨੂੰ ਆਪਣੇ ਮਨ ਦੇ ਵਿੱਚੋਂ ਧਿਆਉਂਦਾ ਹੈ, ਸਹਿਜੇ ਸੱਚ ਸਮਾ ਬਣਿਆ, ਉਹ ਸਹਿਜ ਰੂਪ ਦੇ ਵਿੱਚ ਸੱਚ ਵਿੱਚ ਸਮਾ ਜਾਂਦਾ ਹੈ ਜੀ। ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾ ਬਣਿਆ, ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਮਨ ਸਾ ਮਾਰ ਸਮਾ ਬਣਿਆ ਰਹਾਉ। ਰਹਾਉ ਦੀ ਤੁਕਾਂ ਵਿੱਚ ਸਤਿਗੁਰੂ ਜੀ ਕਹਿੰਦੇ ਕਿ ਬਲਹਾਰ ਜਾਂਦੇ ਆ ਉਹਨਾਂ ਗੁਰਸਿੱਖਾਂ ਤੋਂ, ਸ਼ਬਦ ਪੜ੍ਹਨ ਵਾਲੇ ਬਹੁਤ ਨੇ, ਸ਼ਬਦ ਨੂੰ ਬੋਲਣ ਵਾਲੇ, ਗਾਵਣ ਵਾਲੇ, ਧਿਆਵਣ ਵਾਲੇ ਵੀ ਬਹੁਤ ਨੇ, ਪਰ ਜਿਨ੍ਹਾਂ ਨੇ ਸ਼ਬਦ ਨੂੰ ਮਨ ਦੇ ਵਿੱਚ ਵਸਾ ਲਿਆ, ਵਸਾ ਬਣਿਆ, ਇਹਦਾ ਇਹ ਭਾਵ ਹੈ ਕਿ ਸ਼ਬਦ ਹਿਰਦੇ ਰੂਪੀ ਸੇਜ ਉੱਤੇ, ਹਿਰਦੇ ਰੂਪੀ ਸਲੇਟ ਉੱਤੇ ਲਿਖਿਆ ਜਾਂਦਾ, ਸ਼ਬਦ ਮਨ ਦੇ ਵਿੱਚ ਵਸ ਜਾਂਦਾ, ਸ਼ਬਦ ਇੱਕਮਿਕ ਹੋ ਜਾਂਦਾ। ਫਿਰ ਸ਼ਬਦ ਜਦ ਹਿਰਦੇ 'ਚ ਵਸਦਾ, ਫਿਰ ਸ਼ਬਦ ਸੂਝੈ, ਦੱਬੇ ਨੂੰ ਔਂਕੜ ਹੈ, ਇੱਕ ਵਾਹਿਗੁਰੂ ਜੀ ਦਾ ਹੁਕਮ ਹੈ, ਇਹ ਸ਼ਬਦ, ਇਹ ਹੁਕਮ ਰੂਪ 'ਚ ਸ਼ਬਦ ਆਇਆ, ਉਹ ਹੁਕਮ ਸੂਝਿਆ ਜਾਂਦਾ, ਪਤਾ ਲੱਗਦਾ ਕਿ ਸਭ ਕੁਛ ਹੁਕਮ ਰੂਪ ਦੇ ਵਿੱਚ ਹੈ, ਭੈ ਵਿੱਚ ਹੀ ਹੈ ਸਾਰਾ ਕੁਝ, ਤਾਂ ਮਨ ਸਿਉਂ ਲੂਝੈ। ਫਿਰ ਬੰਦੇ ਨੂੰ ਇਹ ਬਹੁਤ ਵੱਡੀ ਤਾਕਤ ਮਿਲਦੀ ਹੈ ਇਹਨਾਂ ਪੰਜਾਂ ਵਿਕਾਰਾਂ ਦੇ ਨਾਲ ਲੜਨ ਦੀ, ਮਨ ਸਿਉਂ ਲੂਝੈ। ਲੂਝੈ ਕਹਿੰਦੇ ਫਿਰ ਬੰਦਾ ਲੁੱਝਦਾ, ਨਹੀਂ ਤੇ ਜਿਹੜਾ ਮਨਮੁਖੀ ਬਿਰਤੀ ਵਾਲਾ ਹੁੰਦਾ ਉਹ ਮਨ ਦੀ ਗ੍ਰਿਫਤ ਥੱਲੇ ਆ ਕੇ ਹੀ ਉੱਠੇ ਕੰਮ ਕਰੀ ਜਾਂਦਾ, ਪਰ ਗੁਰਮੁਖ ਉਸ ਮਨ ਦੇ ਨਾਲ ਵਾਦ ਵਿਵਾਦ ਰਚਾਉਂਦਾ ਕਿ ਇਹ ਚੰਗਾ ਹੈ, ਇਹ ਬੁਰਾ ਹੈ, ਮਾੜੇ ਤੇ ਚੰਗੇ ਦੀ ਉਹਦੇ ਅੰਦਰ ਇੱਕ ਦਿਵ ਦ੍ਰਿਸ਼ਟੀ ਆਉਂਦੀ ਹੈ, ਇਹ ਹੈ ਮਨ ਸਿਉਂ ਲੂਝੈ। ਮਨਸਾ ਮਾਰ ਸਮਾ ਬਣਿਆ, ਮਨ ਦੇ ਵਿੱਚ ਜਿਹੜੀਆਂ ਮਨਸਾਵਾਂ ਪੈਦਾ ਹੁੰਦੀਆਂ ਨੇ, ਕਾਮੁਕ ਇੱਛਾਵਾਂ, ਕ੍ਰੋਧ ਦੀਆਂ ਇੱਛਾਵਾਂ,
ਕਿਸੇ ਦੀ ਬੁਰਾ ਕਰਨ ਦੀਆਂ ਈਰਖਾ ਦੀਆਂ ਇਹ ਜਿਹੜੇ ਵਲੇਵੇ ਪੈਦਾ ਹੁੰਦੇ ਹੈ ਇਹ ਮਨਸਾ ਨੂੰ ਮਾਰ ਦਿੰਦਾ ਹੈ। ਗੁਰੂ ਕਾ ਸਿੱਖ ਜੀ ਰਹਾਉ ਪੰਚ ਦੂਤ ਮੋਹੇ ਸੰਸਾਰਾ ਮਨਮੁਖ ਅੰਧੇ ਸੁਪਤ ਨਾ ਸਾਰਾ ਗੁਰਮੁਖ ਹੋਵੇ ਸੋ ਆਪਣਾ ਘਰ ਰੱਖੈ ਪੰਚ ਦੂਤ ਸ਼ਬਦ ਪਚਾਵਣਿਆ। ਮੋਹ ਹੈ ਕਹਿੰਦੇ ਮੁੱਠੇ, ਮੁੱਠਾ ਕਹਿੰਦਾ ਠੱਗਿਆ ਜਾਣਾ। ਇਹ ਸਾਰਾ ਸੰਸਾਰ ਪੰਜਾਂ ਦੂਤਾਂ ਦੇ ਹੱਥੋਂ ਠੱਗਿਆ ਗਿਆ। ਇਹ ਬਹੁਤ ਹੀ ਮਾੜੀ ਦਸ਼ਾ ਹੁੰਦੀ ਹੈ ਮਨ ਦੀ। ਜਦ ਮਨ ਇੰਨਾ ਕੁ ਵਿਕਾਰੀ ਬਿਰਤੀ ਦੇ ਵਿੱਚ ਫਸ ਜਾਂਦਾ ਹੈ ਉਹਨੂੰ ਫਿਰ ਮੰਦੇ ਚੰਗੇ ਦੀ ਪਛਾਣ ਨਹੀਂ ਰਹਿੰਦੀ, ਉਹਦੇ ਹੱਥ ਖਾਲੀ ਤੇ ਖਾਲੀ ਰਹਿ ਜਾਂਦੇ ਹੈ। ਅੰਤ ਸਮੇਂ ਔਨ ਦ ਡੂਮਸ ਡੇ ਇਹ ਪਛਤਾਵਾ ਹੁੰਦਾ ਕਿ ਵਾਕਈ ਮੈਂ ਠੱਗਿਆ ਗਿਆ, ਸੰਸਾਰ ਤੇ ਕੁਛ ਨਹੀਂ ਕੀਤਾ। ਪੰਚ ਦੂਤ ਮੋਹ ਹੈ ਸੰਸਾਰਾ, ਇਹ ਸਭ ਠੱਗ ਰਹੇ ਨੇ। ਮਨਮੁਖ ਅੰਧੇ ਸੁਧ ਨਾ ਸਾਰਾ, ਨਹੀਂ ਸੁਧ ਹੀ ਨਹੀਂ ਆਈ, ਸਾਰੀ ਜ਼ਿੰਦਗੀ ਸੁਧ ਨਹੀਂ ਆਈ। ਪਰ ਗੁਰੂ ਸਾਹਿਬ ਕਹਿੰਦੇ ਗੁਰਮੁਖ ਹੋਵੇ ਸੋ ਆਪਣਾ ਘਰ ਰੱਖੈ। ਜਿਹੜਾ ਗੁਰੂ ਕੀ ਮੱਤ ਲੈ ਕੇ ਗੁਰੂ ਦੇ ਸ਼ਬਦ ਨੂੰ ਮਨ ਵਸਾਉਂਦਾ ਉਹਨੂੰ ਇਹ ਜੁਗਤ ਮਿਲ ਜਾਂਦੀ ਹੈ ਕਿ ਪੰਚ ਦੂਤ ਸ਼ਬਦ ਪਚਾਵਣਿਆ। ਪਚਾਵਣਾ ਕਹਿੰਦੇ ਜਲਾ ਦੇਣਾ, ਸਾੜ ਦੇਣਾ। ਪੰਜਾਂ ਦੂਤਾਂ ਨੂੰ ਉਹ ਖਤਮ ਕਰ ਦਿੰਦੇ ਨੇ ਜੀ। ਇੱਕ ਗੁਰਮੁਖ ਸਦਾ ਸੱਚੇ ਰੰਗ ਰਾਤੇ ਸਹਿਜੇ ਪ੍ਰਭ ਸੇਵੈ ਅੰਦਿਨ ਮਾਤੇ ਮਿਲ ਪ੍ਰੀਤਮ ਸੱਚੇ ਗੁਣ ਗਾਵੈ ਹਰ ਦਰ ਸੋਭਾ ਪਾਵਣਿਆ। ਇੱਕ ਦੇ ਕੱਕੇ ਨੂੰ ਸਿਹਾਰੀ ਹੈ। ਇੱਥੇ ਪਹਿਲਾਂ ਵੀ ਮੈਂ ਇੱਕ ਵਾਰੀ ਜ਼ਿਕਰ ਕਰ ਚੁੱਕਾ, ਬਾਣੀ ਦੇ ਵਿੱਚ ਜਿਵੇਂ ਵੀ ਇੱਕ ਦੇ ਰੂਪ ਆਏ ਨੇ ਉਹ ਇੱਕ ਦੇ ਕੱਕੇ ਨੂੰ ਔਂਕੜ ਨਾਲ, ਇੱਕ ਦਾ ਕੱਕਾ ਮੁਕਤਾ ਤੇ ਸਿਹਾਰੀ। ਜਿੱਥੇ ਇੱਕ ਦੇ ਕੱਕੇ ਨੂੰ ਸਿਹਾਰੀ ਹੈ ਉਹ ਇੱਕ ਵਚਨ ਨਹੀਂ ਹੈ, ਉਹ ਬਹੁਤ ਵਚਨ ਹੈ। ਇਹ ਹੈ ਬਾਣੀ ਦਾ ਸੱਚ। ਤਾਂਹੀਓ ਆਪਾਂ ਕਹਿੰਦੇ ਹਾਂ ਕਿ ਆਪਾਂ ਗੁਰਬਾਣੀ ਦੀ ਸਾਂਝ ਪਾਈਏ, ਕਿਉਂਕਿ ਇਹ ਜਿਹੜੀ ਭਾਸ਼ਾ ਹੈ, ਇਹ ਜਿਹੜੀ ਪੈਂਤੀ ਹੈ ਗੁਰਮੁਖੀ, ਇਹਦਾ ਬੜਾ ਪਸਾਰਾ ਹੈ, ਡੂੰਘਾ ਪਸਾਰਾ ਹੈ। ਨਾ ਇਹ ਫਾਰਸੀ ਦੇ ਵਿੱਚ ਹੈ, ਨਾ ਇਹ ਅਰਬੀ ਦੇ ਵਿੱਚ ਹੈ, ਨਾ ਇਹ ਰਸ਼ੀਅਨ ਭਾਸ਼ਾ। ਇਹ ਤੇ ਮੈਂ ਬੜੀਆਂ ਮਹਿੰਗੀਆਂ ਭਾਸ਼ਾਵਾਂ ਦਾ ਜ਼ਿਕਰ ਕਰ ਰਿਹਾ। ਅੰਗਰੇਜ਼ੀ ਬੋਲੀ ਤੇ ਬੜੀ ਸਸਤੀ ਹੈ ਇਸ ਹਿਸਾਬ ਨਾਲ, ਜਿਹਦੇ ਵਿੱਚ ਅੜਾਲਾ ਲਫ਼ਜ਼ ਨਹੀਂ ਹੈ, ਰਾਣਾ ਲਫ਼ਜ਼ ਨਹੀਂ ਹੈ। ਇਹ ਜਿਹੜੇ ਸਾਡੇ ਖੁਸ਼ਕ ਜ਼ੁਬਾਨ ਦੇ ਲਫ਼ਜ਼ ਨੇ ਉਹ ਅੰਗਰੇਜ਼ੀ 'ਚ ਆਪਾਂ ਉਚਾਰ ਹੀ ਨਹੀਂ ਸਕਦੇ ਹੈ, ਅੰਗਰੇਜ਼ੀ ਹਜ਼ਮ ਨਹੀਂ ਕਰ ਸਕਦੀ ਕੁਛ ਭਾਸ਼ਾਵਾਂ ਨੂੰ। ਪਰ ਪੰਜਾਬੀ ਇਸ ਧਰਤੀ ਦੀ ਹਰ ਭਾਸ਼ਾ ਨੂੰ ਜਜ਼ਬ ਕਰ ਸਕਦੀ ਹੈ। ਸਿਆਮ ਏਸ਼ੀਅਨ ਪੈਸੀਫਿਕ ਦੀਆਂ ਜਿੰਨੀਆਂ ਭਾਸ਼ਾਵਾਂ ਨੇ ਪਹਿਲੀਆਂ, ਭਾਵੇਂ ਉਹ ਸਿਆਮ ਦੇਸ਼ ਦੀ ਥਾਈ ਭਾਸ਼ਾ ਹੋਏ, ਭਾਵੇਂ ਉਸ ਤੋਂ ਅੱਗੇ ਚਾਈਨੀਜ਼ ਭਾਸ਼ਾ ਹੋਏ, ਇਸ ਪਾਸੇ ਆ ਜਾਓ ਤੁਸੀਂ ਦੁਬਈ ਦੀਆਂ ਅਰੇਬਿਕ ਫਾਰਸੀ ਭਾਸ਼ਾਵਾਂ, ਇਹ ਸਾਰੀਆਂ ਰਸ਼ੀਅਨ ਦੀਆਂ ਭਾਸ਼ਾਵਾਂ, ਇਹ ਪੈਂਤੀ ਦੀ ਜ਼ੁਬਾਨ ਦੀ ਅਮੀਰੀ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਇੱਕ ਦੇ ਕੱਕੇ ਨੂੰ ਸਿਆਰੀ ਬਹੁ ਵਚਨ। ਜਿੰਨੇ ਵੀ ਗੁਰਮੁਖ ਨੇ, ਜਿੰਨੇ ਵੀ ਗੁਰਮੁਖ ਪਿਆਰੇ ਨੇ, ਸਦਾ ਸੱਚਾ ਰੰਗ ਰਾਤੇ, ਵਾਹਿਗੁਰੂ ਜੀ ਤੁਹਾਡੇ ਰੰਗ ਦੇ ਵਿੱਚ ਰੱਤੇ ਹੋਏ ਨੇ, ਸਹਿਜੇ ਹੀ ਉਹ ਪ੍ਰਭ ਨੂੰ ਸੇਵਦੇ ਨੇ। ਸਹਿਜੇ ਪ੍ਰਭ ਸੇਵਨ ਰਾਤ ਦਿਨ ਅਨਦਿਨ ਮਾਤੇ ਜੁੜੇ ਹੁੰਦੇ ਨੇ। ਮਿਲ ਪ੍ਰੀਤਮ ਸੱਚੇ ਗੁਣ ਗਾਵੈ ਹਰ ਦਰ ਸ਼ੋਭਾ। ਉਹ ਪ੍ਰਭੂ ਦੇ ਦਰ ਤੇ ਸੱਚੀ ਸ਼ੋਭਾ ਪ੍ਰਾਪਤ ਕਰਦੇ ਨੇ, ਕਿਉਂਕਿ ਉਹਨਾਂ ਕੋਲ ਪ੍ਰਭੂ ਦੇ ਨਾਮ ਦਾ ਸ਼ਿੰਗਾਰ ਹੁੰਦਾ ਹੈ, ਖੂਬਸੂਰਤੀ ਹੁੰਦਾ ਹੈ, ਨਾਮ ਜਪੰਡੜੀ ਲਾਲੀ ਹੁੰਦੀ ਹੈ। ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਉਹ ਸ਼ੋਭਾ ਪਾਉਂਦੇ ਨੇ ਜੀ। ਏਕਮ ਏਕ ਆਪ ਉਪਾਇਆ ਦੁਬਦਾ ਦੂਜਾ ਤ੍ਰਿਪਿਦ ਮਾਇਆ ਚੌਥੀ ਪੌੜੀ ਗੁਰਮੁਖ ਉੱਚੀ ਸੱਚੋ ਸੱਚ ਕਮਾਵਣਿਆ। ਏਕਮ ਪ੍ਰਭੂ ਨੇ ਪਹਿਲੇ ਆਪਣੇ ਆਪ ਨੂੰ ਬਣਾਇਆ ਸਰਗੁਣ ਤੋਂ ਨਿਰਗੁਣ, ਨਿਰਗੁਣ ਤੋਂ ਸਰਗੁਣ ਰੂਪ ਦੇ ਵਿੱਚ ਆਪ ਉਪਾਇਆ। ਦੁਬਦਾ ਦੂਜਾ, ਫਿਰ ਉਸ ਨਿਰਗੁਣ ਤੋਂ ਸਰਗੁਣ ਰੂਪ ਦੇ ਵਿੱਚੋਂ ਤ੍ਰੈ ਗੁਣੀ ਮਾਇਆ ਪੈਦਾ ਕੀਤੀ, ਤ੍ਰਿਬਦ ਮਾਇਆ, ਤਮੋ ਸਤੋ ਤੇ ਗੁਣ ਰਜੋ ਗੁਣ। ਪਰ ਕਹਿੰਦੇ ਇਹ ਤਮੋ ਸਤੋ ਤੇ ਰਜੋ ਦੀ ਮਾਇਆ ਆਮ ਲੋਕਾਂ ਦੇ ਲਈ ਨੇ, ਪਰ ਜਿਹੜਾ ਗੁਰੂ ਕੀ ਮੱਤ ਲੈ ਕੇ ਤੁਰਦਾ ਚੌਥੀ ਪੌੜੀ ਗੁਰਮੁਖ ਉੱਚੀ, ਗੁਰਸਿੱਖਾਂ ਲਈ ਚੌਥਾ ਪਦ ਹੈ, ਸਤੋ ਗੁਣ ਤੋਂ ਵੀ ਉੱਚਾ। ਜਿਹੜੇ ਇਹ ਤ੍ਰੈ ਗੁਣ ਨੇ, ਗੁਰੂ ਕਾ ਸਿੱਖ ਚੌਥੀ ਪਦਵੀ ਦੇ ਵਿੱਚ ਰਹਿੰਦਾ, ਜਿੱਥੇ ਹਰਕ ਨਹੀਂ ਹੈ, ਸੋਗ ਨਹੀਂ ਹੈ, ਨਿੰਦਾ ਨਹੀਂ ਹੈ, ਉਸਤਤ ਨਿੰਦਾ ਦਉ ਤਿਆਗ ਹੈ, ਨਾ ਹੀ ਮਾਨ ਅਪਮਾਨਾ। ਉਸ ਅਵਸਥਾ ਦੇ ਵਿੱਚ ਗੁਰਮੁਖ ਉੱਚੀ ਸੱਚੋ ਸੱਚ ਕਮਾਵਣਿਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੱਚ ਹੁੰਦਾ, ਉਹਨਾਂ ਦੀ ਤੱਕਣੀ ਵਿੱਚ ਤੱਕ ਸੱਚ ਹੁੰਦਾ। ਜੇ ਗੁਰੂ ਕੇ ਬਖਸ਼ੇ ਹੋਏ ਸਿੱਖ ਕਿਸੇ ਥਾਂ ਤੇ ਚੁੱਪ ਚ ਬੋਲੇ ਬਹਿ ਵੀ ਜਾਣ, ਉਹਨਾਂ ਦੇ ਬੈਠੇ ਹੋਣ ਦੇ ਵਿੱਚ ਵੀ ਸੱਚ ਹੈ। ਜੇ ਉਹ ਇੱਕ ਵੀ ਲਫ਼ਜ਼ ਨਾ ਬੋਲਣ, ਪਰ ਉਹਨਾਂ ਦੀ ਆਪਣੇ ਆਪ ਪ੍ਰੈਜੈਂਸ ਵੀ ਸੱਚ ਹੈ, ਕਿਉਂਕਿ ਉਹਨਾਂ ਦਾ ਮਨ
चौथी पदवी दे विच हुंदा है जी। सब है सच्चा जे सच्चे पावे, जिन सच जाता सो सहज समावे। गुरमुख करनी सच्चे सेवह, साचे जाए समावणिया। गुरु साहब कहिंदे है कि सब है साचा जे सच्चे पावे, सब कुछ सच्चा है। मनुख नू ए ताइयो पता लगदा है जे सच्चे प्रभु की कृपा होंदी है। जे कृपा नहीं है तो फिर कूड़ है, फिर निंदा है, फिर माड़ा है, फिर मंदा है, फिर बुरा है, वो इवें है, वो इवें है। जिन्हें सतगुर की कृपा दे उस पात्र वाले ज्ञान नू समझ लिया ना, वो कहिंदे फिर मंदा किसनों आखी है, जां दिसबे ना कोई ना ही, किनू मंदा आखी है। हुण ते बुरे भले सब थारे ने, सब जीव जंत तुहाडे ने पातशाह जी, आपां किनू माड़ा कहीए। यह है जिदे ते सच की कृपा हो जाती है वाहिगुरु की, उन्हों सारे पासे सच दिसदा है। फिर सतगुरु जी बख्शिश करते ने, उस बख्शिश दे विचों जिन सच जाता सो सहज समावै। इस सच विचों सहज की बिरति पैदा होंगी है। पहला भी जिक्र किया सी, सहज अवस्था वह जी अवस्था है ज्ञान की प्राप्ति लई भी काले नहीं पैना, बंदगी दे लई बैठना भी तां भी काले नहीं पैना, नाम जपन लई भी काले नहीं पैना। सहज रूप दे विच सहज आ जाए जिंदगी दे विच। गुरमुख करनी सच्चे सेवें, साचे जाए समावणिया। गुरसिखां दी करनी सच्ची होंदी है, उह माड़ी नहीं होंदी। बाबा दीप सिंह जी का अज शहीदी दिहाड़ा है। उन्हां गुरमुखां दी सारी जिंदगी एक सच जीवन वाली है, उहदा भी आपां जिक्र करांगे। इसी तरह जिहड़े गुरमुख होंदे आ उन्हां दी करनी ते कथनी सब साची हुंदी है जी। सच्चे बाजों को अवर न दुआ, दूजे लाग जग थप थप मुआ। गुरमुख होवे सो एको जाने, एको सेव सुख पावणिया। वाहिगुरु सच्चे तो बिना कोई होर दुआ नहीं है, दूजा नहीं है। जेड़े दूजे नू लगदे है, गुरु गोबिंद सिंह महाराज जी कहिंदे है ना, एक बिना मन नैक ना अन। पूर्ण प्रेम प्रतीत सजा ब्रत, गोर मणि मट भूलना। भुल के भी नहीं इस पासे तुरना, करना की है पूर्ण प्रेम प्रतीत सजा वाहिगुरु दे एक दे प्रेम दे विच। फिर जिहड़ा जुड़ेगा तब खालस, ताहे ना खालस जाने। गुरु साहब कहिंदे एक दे नाल जुड़ो, दूजे लग जग खप खप मुआ। दूजियां दे नाल जिहड़े लगदे ने वो खप खप के मरदे ने। गुरमुख होवै सो एको जाने, गुरमुख एक जानता है। एको सुख पावणिया, उन्हूं पता है कि जे मैं हुण एक परम सच दे नाल जुड़ गया, एक सब तो समर्थ गुरदेव नाल जुड़ गया, हुण मैनूं होर किसी पासे देखण की जरूरत नहीं। सब असमर्थ ने, सब अधूरे ने, एक सच्चा गुरु शब्द ही पूरा है जी। जी जंत सब शरण तुम्हारी, आपे तहर देखै सच्ची पक्की सारी। आन दिन आपे कार कराए, आपे मेर मिलावणिया। गुरु अमरदास जी कहिंदे रब लई ए संसार शतरंज दी खेड है। जिस तरह एक बंदा शतरंज खेड़दा है, वह बैठ के सारे पाउंड्स नूं, वह चैसमैन नूं वेखदा, गीटियां नूं वेखदा, उहदे वजीर केड़े ने, वह राणी कौन है, वह राजा कौन है, केड़ी बाजी कच्ची है, केड़ी बाजी सच्ची है, केड़ी बाजी नूं कोई हरा नहीं सकदा सामने वाला। कहिंदे इसी तरह गुरु ना सारा कुछ बैठ के देख रहे। जिहड़े कच्चे होंदे आ ना, कच्चे नाम दे कच्चे होंदे आ, वह बिल्कुल झड़ जाते हैं। वह कल्ले नहीं झड़दे, वह कईयां नूं लैके झड़दे आ। जिस तरह शतरंज की खेड दे विच एक झड़दा है तो कई गीटियां, कई कोई वजीर घोड़ा हाथी सारे झड़ जाते हैं। इस तरह गुरु साहब कहिंदे ये शतरंज की खेड है। जिहड़े मनमुख होंदे आ वह कल्ले नहीं झड़दे, वह कईयां दा इत्थों बेड़ा पुठे रूप दे विच सवार के जाते हैं, माड़ा करके जाते हैं। गुरु साहब ये समझा रहे हैं कि ये कच्ची पक्की जड़ी खेड है ना, ये सतगुरु दी आप दी बनाई हुई है। जी जन सब शरण तुम्हारी, आपे धर देखें कच्ची पक्की सारी। केड़े कच्चे ने, केड़े पक्के ने, मैं इतने बैठ के दावा नहीं कर सकता, इतने संगत च बैठ के कोई दावा नहीं कर सकता। जिहड़ा ज्ञान दे रूप दे विच, जिहड़ा अध्यात्मक दे खेड च कच्चा पक्का है, वो तो गुरु जानने वाला। कच्चा केड़ा है, पक्का केड़ा है, वो आप ही बाजी खिला रहा है। अंदिन आपे कार कराए, आपे मेल मिलावणिया। ये काम कराने वाला प्रभु है, मिलाने वाला भी प्रभु आप है जी।
ਤੂੰ ਆਪੇ ਮੇਲੇ ਵੇਖੈ ਹਜ਼ੂਰ, ਸਭ ਮੈਂ ਆਪ ਰਿਹਾ ਭਰਪੂਰ। ਨਾਨਕ ਆਪੇ ਆਪ ਵਰਤੈ, ਗੁਰਮੁਖ ਸੋਝੀ ਪਾਵਣਿਆ। ਤੂੰ ਉਹਨਾਂ ਨੂੰ ਮਿਲਾਉਂਦਾ ਆਪਣੇ ਆਪ ਦੇ ਨਾਲ, ਤੂੰ ਆਪੇ ਮੇਲੈ ਜਿਨ੍ਹਾਂ ਦੇ ਉੱਤੇ ਤੂੰ ਆਪਣੀ ਨਜ਼ਰ ਪਾਉਂਦਾ। ਵੇਖੈ ਹਜ਼ੂਰ ਆਪਣਾ ਤਰਸ ਕਰਦਾ, ਸਭ ਮੈਂ ਆਪ ਰਿਹਾ ਭਰਪੂਰ। ਸਾਰਿਆਂ 'ਚ ਤੂੰ ਵਸਦਾ ਹੈ ਨਾਨਕ, ਆਪੇ ਆਪ ਵਰਤੈ। ਇਹ ਗੁਰਮੁਖਾਂ ਨੂੰ ਸੋਝੀ ਹੁੰਦੀ ਹੈ ਭਾਈ, ਕੀ ਕਰੀਏ ਕੀ ਕਹੀਏ, ਸਭ ਕੁਛ ਤੇ ਕਰਨ ਕਰਾਉਣ ਵਾਲਾ ਵਾਹਿਗੁਰੂ ਹੈ, ਪਰ ਇਹ ਸੋਝੀ ਗੁਰਮੁਖ ਸੋਝੀ ਪਾਵਣਿਆ, ਗੁਰਮੁਖਾਂ ਨੂੰ ਇਹ ਸੋਝੀ ਹੁੰਦੀ ਹੈ ਜੀ। ਮਾਜ ਮਹਿਲਾ ਤੀਜਾ, ਅੰਮ੍ਰਿਤ ਬਾਣੀ ਗੁਰ ਕੀ ਮਿੱਠੀ, ਗੁਰਮੁਖ ਵਿਰ ਲੈ ਕਿਨੈ ਚੱਕ ਦੀਠੀ। ਅੰਤਰ ਪ੍ਰਕਾਸ਼ ਮਹਾਰਸ ਪੀਵੈ, ਦਰ ਸੱਚੈ ਸ਼ਬਦ ਵਜਾਵਣਿਆ। ਮਾਝ ਮਹੱਲਾ ਤੀਜਾ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇਹ ਬਾਣੀ, ਇਹ ਦੇਖੋ ਬਾਣੀ ਦੇ ਵਿੱਚ ਬਾਣੀ ਦੀ ਉਸਤਤ ਹੈ, ਕਿਉਂਕਿ ਇਸ ਬਾਣੀ ਤੋਂ ਬਿਨਾਂ ਗੱਤ ਨਹੀਂ ਹੈ। ਜਿਹਨੇ ਇਸ ਬਾਣੀ ਨੂੰ ਹਿਰਦੇ 'ਚ ਵਸਾ ਲਿਆ, ਵਿਚਾਰ ਕਰਕੇ, ਅੰਮ੍ਰਿਤ ਬਾਣੀ ਗੁਰ ਕੀ ਮਿੱਠੀ, ਇਹ ਗੁਰ ਜਿਹੜਾ ਹੈ ਗੁਰੂ ਵਾਸਤੇ ਵੀ ਹੈ ਅਤੇ ਇਹ ਗੁਰ ਵਾਸਤੇ ਵੀ ਹੈ। ਜਿਹੜਾ ਗੁਣ ਮਿਲਦਾ ਹੈ, ਇਹ ਗੁਣ ਮਿੱਠਾ ਵੀ ਮਿਲਦਾ ਇਹਦੇ ਵਿੱਚੋਂ। ਗੁਰੂ ਸਾਹਿਬ ਕਹਿੰਦੇ ਗੁਰਮੁਖ ਵਿਰਲਾ ਕਿੰਨਾ ਚੱਖ ਡਿੱਠੀ, ਇਹ ਸਾਰਿਆਂ ਦੇ ਹਿੱਸੇ ਵਿੱਚ ਨਹੀਂ ਆਉਂਦੀ। ਬਾਣੀ ਦੇ ਗਿਆਨ ਜਾਂ ਵਿਚਾਰ ਨੂੰ ਮਨ 'ਚ ਵਸਾਉਣਾ ਇਹ ਵਿਰਲਿਆਂ ਦੇ ਆਉਂਦੀ ਹੈ। ਅੰਤਰ ਪ੍ਰਕਾਸ਼ ਮਹਾਰਸ ਪੀਵੈ, ਜਿਹਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ ਉਹ ਮਹਾਰਸ। ਇਹ ਆਮ ਰਸ ਨਹੀਂ ਹੈ, ਇਹ ਦੁਨੀਆਂ ਦੇ ਰਸ ਨਹੀਂ ਹੈਗੇ, ਇਹ ਮਹਾਰਸ ਹੈ, ਇਹ ਗੁਰੂ ਦੀ ਬਖਸ਼ਿਸ਼ ਵਾਲਾ ਰਸ ਹੈ। ਦਰ ਸੱਚਾ ਸ਼ਬਦ ਵਜਾ ਬਣਿਆ, ਉਹਦੇ ਹਿਰਦੇ ਦੇ ਵਿੱਚ ਹੁਣ ਹਮੇਸ਼ਾ ਗੁਰੂ ਕੇ ਸ਼ਬਦ ਹੀ ਵਸ ਰਹੇ ਨੇ ਤੇ ਗੁਰੂ ਕੇ ਸ਼ਬਦ ਹੀ ਵੱਜ ਰਹੇ ਨੇ ਜੀ। ਵਾਰੀ ਜੀਓ ਵਾਰੀ, ਗੁਰ ਚਰਣੀ ਚਿਤ ਲਾਵਣਿਆ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਰਹਾਓ ਦੀ ਤੁਕਾਂ 'ਚ ਗੁਰੂ ਸਾਹਿਬ ਕਹਿੰਦੇ ਉਹਨਾਂ ਤੋਂ ਬਲਹਾਰ ਜਾਂਦੇ ਆ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਨਾਲ ਚਿੱਤ ਲਾਇਆ ਹੈ। ਗੁਰੂ ਦੇ ਚਰਨ ਹਨ, ਇੱਥੇ ਗੁਰੂ ਕਾ ਗਿਆਨ, ਗੁਰੂ ਕਾ ਨਾਮ, ਗੁਰੂ ਕੀ ਬਾਣੀ, ਇਹ ਹੈ ਗੁਰੂ ਕੇ ਚਰਨ। ਗੁਰੂ ਸਾਹਿਬ ਉਹਨਾਂ ਨਾਲ ਬਲਹਾਰ ਜਾਂਦੇ ਉਹਨਾਂ ਤੋਂ। ਹੁਣ ਸਤਿਗੁਰ ਕੀ ਹੈ? ਜਿਹੜਾ ਪਰਮ ਗਿਆਨ ਦਾ ਸੱਚ ਹੈ ਨਾ, ਸਤਿਗੁਰ ਗਿਆਨ ਰੂਪੀ ਸਰੋਵਰ ਹੈ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ। ਸਰ ਕਹਿੰਦੇ ਸਰੋਵਰ ਨੂੰ, ਬਹੁਤ ਵੱਡਾ ਸਰੋਵਰ ਹੈ। ਇਹਦੇ ਵਿੱਚ ਹੁਣ ਮਨ ਨਹਾਵੈ ਮੈਲ ਚੁਕਾਵਣਿਆ। ਬਾਹਰੋਂ ਤੀਰਥ ਸਥਾਨਾਂ 'ਤੇ ਜਾਣ ਦੀ ਨਿਖੇਧੀ ਕੀਤੀ ਹੈ, ਬਲਕਿ ਗੁਰੂ ਸਾਹਿਬ ਨੇ ਕਿਹਾ ਕਿ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਜਲ ਕੇ ਮੱਜਣ ਜੇਗਤ ਹੋਵੇ ਨਿਤਨ, ਮੇਢਕ ਨਹਾਵੈ ਜੈਸੇ ਮੇਢਕ ਤੈਸੇ ਓਏ ਨਰ, ਫਿਰ ਜੋਨੀ ਆਵੇ। ਜੇ ਨਹਾਉਣ ਨਾਲ ਗਤ ਹੁੰਦੀ ਤੇ ਮੈਢਕ ਤੇ ਮੱਛੀਆਂ ਵੈਸੇ ਵੀ ਪਾਣੀ ਦੇ ਵਿੱਚ ਨੇ, ਉਹ ਕਿਉਂ ਨਹੀਂ ਪਰਮ ਗਤੀ ਪ੍ਰਾਪਤ ਕਰ ਗਈ? ਗੁਰੂ ਸਾਹਿਬ ਕਹਿੰਦੇ ਮਨ ਦਾ ਇਸ਼ਨਾਨ ਕਰਾਉਣਾ, ਅੰਤਰਗਤ ਤੀਰਥ ਮਲ ਨਾ ਹੋ, ਆਪਣੇ ਮਨ ਨੂੰ ਗੁਰੂ ਰੂਪੀ ਸਰੋਵਰ 'ਚ ਇਸ਼ਨਾਨ ਕਰਾਓ। ਰਹਾਓ ਤੇਰਾ ਸੱਚੇ ਕਿਨੈ ਅੰਤ ਨਾ ਪਾਇਆ, ਗੁਰ ਪ੍ਰਸਾਦ ਕਿਨੈ ਵਿਰਲੈ ਚਿਤ ਲਾਇਆ। ਤੁਧ ਸਲਾਹੇ ਨਾ ਰੱਜਾ ਕਬਹੂ, ਸੱਚੇ ਨਾਵੇਂ ਕੀ ਭੁੱਖ ਲਾਵਣਿਆ। ਸਤਿਗੁਰੂ ਜੀ ਕਹਿੰਦੇ ਸੱਚੀ ਗੱਲ ਹੈ, ਕਿਸੇ ਨੇ ਅੰਤ ਨਹੀਂ ਪਾਇਆ ਪਰਮੇਸ਼ੁਰ ਵਾਹਿਗੁਰੂ ਤੁਹਾਡਾ, ਪਰ ਇਹ ਹੈ ਕਿ ਜਿਹਨੇ ਗੁਰੂ ਪ੍ਰਸਾਦ ਦੀ ਕਮਾਈ ਕੀਤੀ ਹੈ, ਗੁਰੂ ਦੀ ਬਖਸ਼ਿਸ਼ ਪਾਉਣ ਵਾਸਤੇ ਉਹਨਾਂ ਗੁਣਾਂ ਨੂੰ ਧਾਰਨ ਕੀਤਾ ਹੈ, ਉਹ ਸ਼ਿੰਗਾਰ ਕੀਤਾ ਹੈ, ਨਿਤਾ ਪ੍ਰਤੀ ਪ੍ਰਭੂ ਦੇ ਮਾਰਗ ਦੇ ਚੱਲਣ ਲਈ ਯਤਨ ਕਰਦੇ ਹੈ, ਇਹ ਚੰਗਾ ਹੈ ਇਹ ਮਾੜਾ ਹੈ, ਇਵੇਂ ਕਰੀਏ, ਕਿਸੇ ਦਾ ਦਿਲ ਨਾ ਦੁਖਾਈਏ, ਇਸ ਤਰ੍ਹਾਂ ਨਾ ਕਰੀਏ। ਗੁਰੂ ਸਾਹਿਬ ਕਹਿੰਦੇ ਆ ਗੁਰਪ੍ਰਸਾਦ ਕਿਨੈ ਵਿਰਲੈ ਚਿੱਤ ਲਾ, ਇਹੋ ਜਿਹਾ ਚਿੱਤ ਲਾਉਣਾ ਕਿ ਪ੍ਰਭੂ ਦੇ ਵਿੱਚ ਜਦ ਚਿੱਤ ਲੱਗਿਆ ਹੁਣ ਮਾੜੇ ਪਾਸੇ ਨਹੀਂ ਡੋਲਦਾ ਮਨ, ਇਹ ਵਿਰਲਿਆਂ ਦਾ ਚਿੱਤ ਲੱਗਿਆ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਤੁਧ ਸਲਾਹੇ ਨਾ ਰੱਜਾ, ਉਹ ਰੱਜਦੇ ਨਹੀਂ ਫਿਰ। ਬੰਦੇ ਕਹਿੰਦੇ ਹੱਦ ਹੋ ਗਈ, ਰੋਜ਼ ਸਤਸੰਗ, ਰੋਜ਼ ਗੁਰਦੁਆਰਾ, ਹਰ ਵੇਲੇ ਸਾਰੀ ਬੰਦਗੀ ਅੱਜ ਹੀ ਖਿੱਚ ਲੈਣੀ ਹੈ, ਪਰ ਗੁਰੂ ਸਾਹਿਬ ਕਹਿੰਦੇ ਨਾ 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 ਨਾ, ਉਹ ਰੱਜਦੇ ਨਹੀਂ ਕਦੀ। ਉਹ ਕਹਿੰਦੇ ਨੇਤਾ ਪ੍ਰਤੀ ਉਹਨਾਂ ਦੇ ਅੰਦਰ ਇਹੋ ਜਿਹੀ ਬਿਰਤੀ ਹੁੰਦੀ ਹੈ ਕਿ ਜਿੰਨਾ ਜ਼ਿਆਦਾ ਸਤਸੰਗ ਕਰੀਏ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸਿਆ ਜੀ, ਉਹ ਜਾਣਦੇ ਨੇ ਕਿ ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ ਮੈਲ ਕੋਈ, ਕੋਟ ਅਗ ਹਰੇ। ਜੇ ਇੱਕ ਦਿਨ ਨਾ ਜਾਵਾਂ ਮਨ ਤੌਖ ਲੈ, ਮੈਲ ਚੜਾ ਕੇ ਬੈਠ ਜਾਏਗਾ ਕਿ ਨਹੀਂ। ਕਹਿੰਦੇ ਉਹ ਰੱਜਦੇ ਨਹੀਂ ਹੈ, ਤੁਧ ਸਾਲਾਂ ਹੀ ਨਾ ਰਜਾਂ ਕਬਹੂੰ, ਸੱਚੇ ਨਾਮ ਹੈ ਕੀ
ਭੁਖਲਾ ਬਣਿਆ ਦੁਨੀਆਂ ਨੂੰ ਹੋਰ ਭੁੱਖਾਂ ਨੇ, ਗੁਰਮੁਖਾਂ ਨੂੰ ਹੋਰ ਭੁੱਖ ਹੈ, ਇਨਾਮ ਦੀ ਭੁੱਖ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਇਹ ਭੁੱਖ ਦੀ ਬੜੀ ਵੱਡੀ ਬਖਸ਼ਿਸ਼ ਹੁੰਦੀ ਹੈ ਜੀ। ਏਕੋ ਵੇਖਾ ਅਵਰ ਨਾ ਵੀਆ, ਗੁਰ ਪ੍ਰਸਾਦੀ ਅੰਮ੍ਰਿਤ ਪੀਆ, ਗੁਰ ਕੈ ਸ਼ਬਦ ਤਿਖਾ ਨਿਵਾਰੀ, ਸਹਿਜੇ ਸੁਖ ਸਮਾ ਬਣਿਆ। ਵਾਹਿਗੁਰੂ ਜੀ ਬਖਸ਼ਿਸ਼ ਕਰਦੇ, ਨਾਲ ਨਾਲ ਪੜ੍ਹੋ, ਇਹ ਬੜਾ ਪਿਆਰਾ ਸ਼ਬਦ ਹੈ, ਇਹਦੇ ਵਿੱਚ ਬੜਾ ਰਸ ਆਏਗਾ ਸ਼ਬਦ ਨੂੰ ਪੜ੍ਹ ਕੇ। ਗੁਰੂ ਅਮਰਦਾਸ ਜੀ ਬੜਾ ਅੰਮ੍ਰਿਤ ਚੋ ਰਹੇ ਇਸ ਸ਼ਬਦ 'ਚ। ਏਕੋ ਵੇਖਾਂ ਅਵਰ ਨਾ ਬੀਆ, ਬੀਆ ਕਹਿੰਦੇ ਦੂਏ ਨੂੰ, ਦੂਜੇ ਨੂੰ, ਹੁਣ ਦੂਜਾ ਮੈਨੂੰ ਨਹੀਂ ਚੇਤੇ ਕੋਈ। ਗੁਰਪ੍ਰਸਾਦੀ ਅੰਮ੍ਰਿਤ ਪੀਆ, ਗੁਰੂ ਦੀ ਕਿਰਪਾ ਦੇ ਨਾਲ ਹੁਣ ਮੈਂ ਆਤਮਕ ਜੀਵਨ ਪਾਉਣ ਵਾਲਾ ਇਹ ਰਸ ਪੀ ਲਿਆ। ਦੋਹ ਅਰਥ ਨੇ ਅੰਮ੍ਰਿਤ ਦੇ, ਆ ਮ੍ਰਿਤ ਜਿਹਨੂੰ ਮੌਤ ਨਹੀਂ ਆਉਂਦੀ, ਦੂਸਰਾ ਆਮ੍ਰਿਤ ਹੈ ਜਿਹੜਾ ਆਤਮਕ ਜੀਵਨ ਦਿੰਦਾ, ਜਿਸ ਜੀਵਨ ਦੇ ਵਿੱਚ ਕਦੀ ਵੀ ਮਰਨਾ ਨਹੀਂ ਹੈ, ਹਮੇਸ਼ਾ ਜੀਵਨ ਹੈ। ਗੁਰ ਕੈ ਸ਼ਬਦ ਤਿਖਾ ਨਿਵਾਰੀ ਨਹੀਂ, ਤੇ ਇਹ ਤਿੱਖ ਨਹੀਂ ਬੁੱਝਦੀ। ਰਸਨਾ ਦਾ ਸਿੱਧਾ ਸੰਬੰਧ ਤ੍ਰਿਸ਼ਨਾ ਨਾਲ ਹੈ। ਰਸਨਾ ਸਿਰਫ ਪਿਆਸ ਨਹੀਂ ਹੈ, ਇਹ ਰਸਨਾ ਹਰ ਇੱਕ ਚੀਜ਼ ਦੀ ਬਿਰਤੀ ਨਾਲ ਜੁੜੀ ਹੋਈ ਹੈ, ਜਿਸ ਬਿਰਤੀ ਦੇ ਵਿੱਚ ਮਨ ਦੇ ਅੰਦਰ ਬਹੁਤ ਸਾਰੀ ਵਿਕਾਰੀ ਬਿਰਤੀਆਂ ਪੈਦਾ ਹੁੰਦੀਆਂ, ਇਹ ਤ੍ਰਿਸ਼ਨਾ ਹੀ ਹੈ। ਇਹ ਰਸਨਾ ਤੂੰ ਅੰਦਰਸ ਰਾਤ ਰਹੀ ਤੇਰੀ ਪਿਆਸ ਨਾ ਜਾਏ। ਗੁਰੂ ਸਾਹਿਬ ਕਹਿੰਦੇ ਇਹ ਤਿੱਖਾ ਨਹੀਂ ਬੁੱਝਦੀ, ਪਰ ਗੁਰ ਕੈ ਸ਼ਬਦ ਤਿੱਖਾ ਨਿਵਾਰੀ, ਇਹ ਨਿਵਾਰੀ ਜਾਂਦੀ ਹੈ। ਸਹਿਜੇ ਸੁਖ ਸਮਾਵਣਿਆ, ਸਹਿਜੇ ਹੀ ਉਸ ਪ੍ਰਭੂ ਦਾ ਸੁਖ ਹਿਰਦੇ ਵੱਜਦਾ ਹੈ ਜੀ। ਰਤਨ ਪਦਾਰਥ ਪੱਲਰ ਤਿਆਗੈ, ਮਨਮੁਖ ਅੰਦਾ ਦੂਜੈ ਭਾਏ ਲਾਗੈ, ਜੋ ਬੀਜੈ ਸੋਈ ਫਲ ਪਾਏ, ਸੁਪਨੇ ਸੁਪਨਾ ਪਾਵਣਿਆ। ਪਰਾਲੀ, ਪਰਾਲੀ ਪੰਜਾਬ ਦਾ ਬੜਾ ਆਮ ਲਫ਼ਜ਼ ਹੈ, ਜਿਹੜੇ ਜਿਨ੍ਹਾਂ ਨੇ ਡੰਗਰ ਪਸ਼ੂ ਰੱਖੇ ਹੁੰਦੇ ਹੈ, ਪਰਾਲੀਆਂ ਰੱਖਦੇ ਨੇ ਉਹ ਪਸ਼ੂਆਂ ਨੂੰ ਪਾਉਣ ਲਈ ਆ, ਇਹ ਹੈ ਪੱਲਰ, ਇਹਨੂੰ ਪਰਾਲੀ ਕਿਹਾ। ਕਹਿੰਦੇ ਸਾਡੇ ਜੀਆਂ ਦੀ ਇਹੋ ਜਿਹੀ ਬਿਰਤੀ ਹੈ ਕਿ ਜਿਹੜਾ ਚਾਰਾ, ਜਿਹੜੀ ਚੀਜ਼ ਪਸ਼ੂਆਂ ਨੂੰ ਪਾਉਣ ਵਾਲੀ ਹੈ, ਉਸ ਚੀਜ਼ ਦੇ ਬਦਲੇ ਅਸੀਂ ਰਤਨ ਪਦਾਰਥ ਨੂੰ ਵਟਾ ਲਿਆ। ਐਡੇ ਕੁ ਅਸੀਂ ਬਦਕਿਸਮਤ ਹੈਗੇ ਹਾਂ। ਰਤਨ ਪਦਾਰਥ ਪੱਲਰ ਤਿਆਗ ਹੈ, ਪੱਲਰ ਦੇ ਪਿੱਛੇ ਕਿ ਇਸ ਮਾਇਆ ਰੂਪੀ ਦਿੱਖ ਦੇ ਪਸਾਰੇ ਪਿੱਛੇ ਇੰਨਾ ਬੇਸ਼ਕੀਮਤੀ ਰਤਨ ਅਸੀਂ ਗਵਾ ਬੈਠੇ ਹਾਂ। ਮਨਮੁਖ ਅੰਦਾ ਦੂਜਾ ਭਾਏ ਲੱਗ ਗਿਆ, ਗੁਰੂ ਸਾਹਿਬ ਕਹਿੰਦੇ ਦੂਜੇ ਪਾਸੇ ਤੁਰ ਪਿਆ, ਇੱਥੇ ਤੁਰ ਪਿਆ। ਗੁਰੂ ਸਾਹਿਬ ਨੂੰ ਇਸ ਚੀਜ਼ ਦਾ ਅਫਸੋਸ ਹੈ, ਗੁਰੂ ਸਾਹਿਬ ਆਪਣੇ ਹਿਰਦੇ ਦੇ ਅੰਦਰ ਇਹ ਦਰਦ ਰੱਖਦੇ ਨੇ ਕਿ ਜਿਹੜੇ ਦੂਸਰੇ ਪਾਸੇ ਤੁਰ ਜਾਂਦੇ। ਗੁਰੂ ਨੂੰ ਅੰਦਰੋਂ ਬੜੀ ਇਹੋ ਜਿਹੀ ਦਰਦ ਰੂਪੀ ਬਿਰਤੀ ਹੁੰਦੀ ਹੈ ਕਿ ਮੇਰੇ ਜਿਗਿਆਸੂ, ਮੇਰੇ ਪੈਦਾ ਕੀਤੇ ਜੀ, ਇਹ ਗਿਆਨ ਰੂਪੀ ਰਤਨ ਹੋਣ ਦੇ ਬਾਵਜੂਦ ਕਿਹੜੇ ਪਾਸੇ ਪਰਾਲੀ ਕਹਿੰਦੇ, ਕੂੜੇ ਨੂੰ ਵੀ ਪਰਾਲੀ ਕਹਿੰਦੇ ਆ, ਇਹ ਉਸ ਪਾਸੋਂ ਉਸ ਪਾਸੇ ਤੁਰ ਪਏ ਨੇ। ਜੋ ਬੀਜੈ ਸੋਈ ਫਲ ਪਾਏ, ਸੁਪਨਾ ਸੁਪਨਾ ਪਾਵਣਿਆ। ਗੁਰੂ ਸਾਹਿਬ ਕਹਿੰਦੇ ਮੇਰੇ ਪਿਆਰੇ ਸਿੱਖ, ਮੇਰੇ ਜਿਗਿਆਸੂ, ਫਿਰ ਬਾਅਦ 'ਚ ਪਛਤਾਵਾ ਨਾ ਕਰੀ, ਇਹ ਤੇ ਜਿਹੋ ਜਿਹਾ ਬੀਜਣਾ ਉਹੋ ਜਿਹਾ ਖਾਵਣਾ ਪੈਣਾ ਹੈ। ਹੁਣ ਤੇ ਇਹੋ ਜਿਹੀ ਬਿਰਤੀ ਦੇ ਵਿੱਚ ਤੇ ਜਿਉਂਦੇ ਜੀ ਕੀ ਸੁੱਖ ਮਿਲਣਾ, ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਮਿਲਦਾ ਜੀ। ਆਪਣੀ ਕਿਰਪਾ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਮਨ ਵਸਾਏ, ਅਨ ਦਿਨ ਸਦਾ ਰਹਿ ਪਹਿ ਅੰਦਰ, ਪਹਿ ਮਾਰ ਭਰਮ ਚੁਕਾਵਣਿਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜੇ ਆਪਣੀ ਕਿਰਪਾ ਕਰਨ, ਉਹ ਜਨ ਜਾਗ ਜਾਂਦਾ, ਉਹ ਰਤਨ ਨੂੰ ਤਿਆਗ ਲੈਂਦਾ, ਉਹ ਸੰਭਾਲ ਲੈਂਦਾ ਰਤਨ ਨੂੰ, ਉਹ ਪੱਲਰ ਨੂੰ ਤਿਆਗ ਦਿੰਦਾ। ਉਹ ਕਿੰਨੀ ਬੰਜਿਆ ਕਾਂਸ਼ੀ ਤਾਂਬਾ, ਕਿੰਨੀ ਲੂਣ ਸੁਪਾਰੀ, ਸੰਤਿਓ ਬੰਜਿਆ ਨਾਮ ਗੋਬਿੰਦ ਦਾ, ਇਹ ਹੈ ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਆਪਣੀ ਕਿਰਪਾ ਕਰਕੇ ਜਿਹੜਾ ਜਨ ਇਹਨੂੰ ਪਾ ਲੈਂਦਾ, ਗੁਰ ਕਾ ਸ਼ਬਦ ਮਨ ਵਸਾਏ, ਇੱਥੋਂ ਪਤਾ ਲੱਗਦਾ ਕਿ ਗੁਰੂ ਕਾ ਸ਼ਬਦ ਰਤਨ ਹੈ। ਗੁਰ ਕਾ ਸ਼ਬਦ ਰਤਨ ਹੈ, ਹੀਰਾ ਜਿੱਤ ਜੜਾਓ। ਗੁਰੂ ਸਾਹਿਬ ਕਹਿੰਦੇ ਇਹ ਰਤਨ ਸ਼ਬਦ ਦਾ ਮਿਲਦਾ, ਅੰਨ ਦਿਨ ਸਦਾ ਰਹਿ ਭੈ ਅੰਦਰ, ਗੁਰੂ ਦੇ ਭੈ 'ਚ ਰਹਿੰਦਾ, ਉਹਨੂੰ ਪਤਾ ਹੁਣ ਮਾੜਾ ਨਹੀਂ ਕਰਨਾ। ਭੈ ਮਾਰ ਭਰਮ ਚੁਕਾਵਣਿਆ, ਦੁਨੀਆਂ ਦੇ ਸਾਰੇ ਭੈ ਮਰ ਜਾਂਦੇ ਹੈ, ਔਰ ਸਾਰੇ ਪ੍ਰਭੂ ਦੇ ਭੈ ਦੇ ਨਾਲ ਸਾਰੇ ਭਰਮ ਵੀ ਖਤਮ ਹੋ ਜਾਂਦੇ ਨੇ ਜੀ। ਭਰਮ ਚੁਕਾਇਆ ਸਦਾ ਸੁਖ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਅੰਤਰ ਨਿਰਮਲ ਨਿਰਮਲ ਬਾਣੀ, ਹਰ ਗੁਣ ਸਹਿਜੇ ਗਾਵਣਿਆ। ਗੁਰੂ ਸਾਹਿਬ ਕਹਿੰਦੇ ਅੰਦਰ ਭਰਮ ਲੱਗਿਆ ਹੋਇਆ, ਨਿੰਦਾ ਦਾ ਭਰਮ ਹੈ, ਚੁਗਲੀ ਦਾ ਭਰਮ ਹੈ, ਤੌਖਲੇ ਬਿਰਤੀ ਦਾ ਭਰਮ ਹੈ, ਈਰਖਾ ਦਾ ਭਰਮ ਹੈ, ਦੂਸਰਿਆਂ ਦੇ ਘਰਾਂ ਦੇ ਵਿੱਚ ਝਾਕਣ ਦਾ ਭਰਮ ਹੈ,
ਇਹ ਹੈ ਭਰਮ ਚੁਕਾਇਆ ਸਦਾ ਸੁਖ ਪਾਇਆ। ਜਿੰਨਾ ਚਿਰ ਤੱਕ ਇਹ ਹੈ ਮਨ ਸੁਖੀ ਨਹੀਂ, ਇਹ ਭਰਮ ਉਤਰ ਗਿਆ ਸੁਖ ਪਾਇਆ ਗਿਆ, ਪਰ ਇਹ ਗੁਰੂ ਦੀ ਕਿਰਪਾ ਨਾਲ ਗੁਰਪ੍ਰਸਾਦ ਪਰਮ ਇਹ ਸਾਰਾ ਕੁਝ ਹੋ ਗਿਆ। ਉਸ ਤਤ ਨਿੰਦਾ ਵੀ ਤਿਆਗ ਦੀ, ਕਿਉਂਕਿ ਨਿੰਦਾ ਭਲੀ ਕਿਸੇ ਕੀ ਨਾ ਹੀ ਮਨਮੁਖ ਮੁਗਧ ਕਰੇ, ਮੂੰਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਭਵਨ। ਗੁਰੂ ਸਾਹਿਬ ਨੇ ਕਿਹਾ ਨਿੰਦਾ ਇੰਨੀ ਮਾੜੀ ਹੈ। ਗੁਰੂ ਸਾਹਿਬ ਕਹਿੰਦੇ ਗੁਰੂ ਕੀ ਕਿਰਪਾ ਦੇ ਨਾਲ ਇੱਕ ਪਰਮ ਪਦ ਮਿਲਿਆ ਜਿੱਥੇ ਨਾ ਕਿਸੇ ਦੀ ਨਿੰਦਾ ਹੁਣ ਕਹੀ ਜਾਂਦੀ ਹੈ ਤੇ ਆਪਣੇ ਬਾਰੇ ਕੋਈ ਲਫ਼ਜ਼ ਬੋਲੇ ਵੀ ਉਹ ਅਸਰ ਨਹੀਂ ਕਰਦੇ। ਕਿਉਂ? ਕਿਉਂਕਿ ਸਿੱਖ ਸਮਝ ਜਾਂਦਾ ਜੇ ਮੇਰੇ 'ਚ ਕੋਈ ਅਵਗੁਣ ਹੈ ਨਾ, ਸ਼ੁਕਰ ਹੈ ਮੇਰੇ 'ਚ ਕਿਸੇ ਨੇ ਅਵਗੁਣ ਗਿਣਿਆ, ਕਿਉਂਕਿ ਅਵਗੁਣ ਦੇ ਵਿੱਚ ਹੋਮੈ ਨਹੀਂ ਹੁੰਦੀ ਕਦੀ। ਇਹ ਯਾਦ ਰੱਖ ਲਿਓ, ਆਪਣੇ ਅਵਗੁਣਾਂ ਦੇ ਵਿੱਚ ਕਦੀ ਵੀ ਹੋਮੈ ਹਾਵੀ ਨਹੀਂ ਹੋਏਗੀ, ਆਪਣੇ ਅਵਗੁਣਾਂ ਨੂੰ ਵੇਖ ਕੇ ਹਮੇਸ਼ਾ ਹੋਮੈ ਮਰੇਗੀ। ਹਾਂ ਭਾਈ ਇਹ ਮੇਰਾ ਅਵਗੁਣ ਹੈ, ਗੁਣਾਂ ਵਿੱਚੋਂ ਹੋਮੈ ਪੈਦਾ ਹੁੰਦੀ ਹੈ। ਉਹ ਇਹੋ ਜਿਹੀ ਪਰਮ ਪਦ ਅਵਸਥਾ 'ਚ ਪਹੁੰਚ ਜਾਂਦਾ, ਉਹ ਸ਼ੁਕਰ ਮਨਾਉਂਦਾ ਗੁਰੂ ਦਾ ਅੰਤਰ ਨਿਰਮਲ। ਹੁਣ ਮੈਲ ਹੈ ਅੰਦਰ ਨਿੰਦਾ ਦੀ ਤੇ ਨਿਰਮਲ ਕਿਵੇਂ ਹੋਏਗਾ? ਕਬੀਰ ਸਾਹਿਬ ਤੇ ਕਹਿੰਦੇ ਕਿ ਨਿੰਦਕ ਹਮਰੇ ਕੱਪੜੇ ਧੋਏ, ਸਾਰੀ ਮੈਲ ਨਿੰਦਕ ਇਕੱਠੀ ਕਰੀ ਜਾਂਦੇ। ਜੇ ਮੈਲ ਹੈ ਅੰਦਰ ਸ਼ਬਦ ਨਹੀਂ ਹੈ, ਪਰ ਜੇ ਅੰਦਰ ਨਿਰਮਲ ਕਰਨਾ, ਗੁਰੂ ਸਾਹਿਬ ਕਹਿੰਦੇ ਨਿਰਮਲ ਬਾਣੀ, ਨਿਰਮਲ ਬਾਣੀ ਦੇ ਨਾਲ ਅੰਤਰ ਨਿਰਮਲ ਹੋ ਜਾਏਗਾ। ਹਰ ਗੁਣ ਸਹਿਜੇ ਗਾਵਣਿਆ, ਉਹ ਸਹਿਜ ਅਵਸਥਾ ਦੇ ਵਿੱਚ ਪ੍ਰਭੂ ਦੇ ਗੁਣ ਗਾਉਣਗੇ ਜੀ। ਸਿਮਰਤ ਸਾਸਤ ਵੇਦ ਵਖਾਣੈ, ਭਰਮੇ ਪੂਲਾ ਤਤ ਨਾ ਜਾਣੈ, ਬਿਨ ਸਤਿਗੁਰ ਸੇਵੇ ਸੁਖ ਨਾ ਪਾਏ, ਦੁੱਖੋ ਦੁੱਖ ਕਮਾਵਣਿਆ। ਕਈ ਗਿਆਨਵਾਨ ਲੋਕ ਇਹ ਕਹਿੰਦੇ ਕਿ ਸਾਨੂੰ ਗਿਆਨ ਦੇ ਨਾਲ ਬੜਾ ਕੁਛ ਮਿਲ ਜਾਏਗਾ। ਗੁਰੂ ਸਾਹਿਬ ਕਹਿੰਦੇ ਭੁਲੇਖੇ 'ਚ ਨਾ ਰਹੇ ਹੋ, ਇਕੱਲੇ ਗਿਆਨ ਦੇ ਨਾਲ ਨਹੀਂ ਮਿਲਣਾ। ਇਹ ਹੈ ਕਿ ਜੈਸੇ ਦੀਪਕ ਦੀਪਕ ਕਹੈ ਤਿਮਰ ਨਾ ਮਿਟੈ ਕੋਈ। ਗਿਆਨ ਕੀ ਹੈ? ਗਿਆਨ ਹੈ ਰੋਲਾ ਪਾਉਣਾ। ਗਿਆਨ ਕਦੀ ਵੀ ਪ੍ਰੈਕਟੀਕੈਲਿਟੀ ਦੇ ਵਿੱਚ ਨਹੀਂ ਆਉਂਦਾ, ਪ੍ਰੈਕਟੀਕਲ ਹੈ ਧਿਆਨ। ਜੇ ਕੋਈ ਬੰਦਾ ਟਿਊਬਲਾਈਟ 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 ਬੋਲਦਾ ਰਹੇ, ਰੋਸ਼ਨੀ ਥੋੜ੍ਹੀ ਹੋ ਜਾਏਗੀ। ਜੈਸੇ ਦੀਪਕ ਦੀਪਕ ਕਰੈ ਕਹੈ ਤਿਮਰ ਨਾ ਮਿਟੈ ਕੋਈ। ਤਿਮਰ ਕਹਿੰਦੇ ਹਨੇਰੇ ਨੂੰ। ਜਬ ਲੱਗ ਦੀਪਕ ਗਿਆਨ ਨਾ ਜਲਾਈਐ, ਜਦ ਤੱਕ ਦੀਵਾ ਹੀ ਨਹੀਂ ਬਾਲਿਆ ਕਿ ਹਿੰਮਤ ਕਰਕੇ। ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਸਿਮਰਤ ਸਿਮਰਤੀਆਂ ਛੇ ਸਿਮਰਤੀਆਂ ਸ਼ਾਸਤਰਾਂ ਨੂੰ ਪੜ੍ਹਨ ਵਾਲੇ, ਇਹ ਵੇਦਾਂ ਦੇ ਗਿਆਨ ਵਿਖਾਉਣ ਵਾਲੇ ਮੁਖ ਤੋਂ ਕਹਿੰਦੇ ਇਹ ਵੀ ਹੈਗੇ ਸਾਰੇ ਭਰਮੇ ਭੂਲਾ ਤੱਤ ਨਾ ਜਾਣੇ। ਮਾਰਗ ਤੇ ਤੁਰੇ ਨਹੀਂ, ਕੱਲਾ ਜ਼ੁਬਾਨ ਤੋਂ ਬੋਲਿਆ ਕਿ ਸੱਚ ਬੋਲਣਾ ਚਾਹੀਦਾ, ਪਰ ਸੱਚ ਤੇ ਹਿਰਦੇ 'ਚ ਵਸਿਆ ਹੀ ਨਹੀਂ। ਆਪ ਤੇ ਅਸੀਂ ਝੂਠ ਬੋਲੀ ਜਾ ਰਹੇ ਹਾਂ, ਦੂਸਰਿਆਂ ਨੂੰ ਉਪਦੇਸ਼ ਕਰੀਏ ਕਿ ਸੱਚ ਬੋਲਣਾ ਚਾਹੀਦਾ। ਗੁਰੂ ਸਾਹਿਬ ਕਹਿੰਦੇ ਇਹ ਭਰਮ ਹੈ, ਬਿਨ ਸਤਿਗੁਰ ਸੇਵੇ ਸੁਖ ਨਾ ਪਾਏ, ਦੁੱਖੋ ਦੁੱਖ ਕਮਾਵਣਿਆ। ਇਹ ਦੁੱਖ ਦੀ ਹੀ ਕਮਾਈ ਹੈ ਜੀ। ਆਪ ਕਰੇ ਕਿਸ ਆਖੈ ਕੋਈ, ਆਖਣ ਜਾਈਐ ਜੇ ਭੂਲਾ ਹੋਈ, ਨਾਨਕ ਆਪੇ ਕਰੇ ਕਰਾਏ, ਨਾਮੇ ਨਾਮ ਸਮਾਵਣਿਆ। ਆਪੇ ਕਰੇ ਕਿਸ ਆਖੈ ਕੋਈ, ਕਿਸ ਨੂੰ ਕੀ ਕਹੀਏ ਭਾਈ? ਇਹ ਤੇ ਕਰਾਉਣ ਵਾਲਾ ਪ੍ਰਭੂ ਆਪ ਹੀ ਹੈ। ਆਖਣ ਜਾਈਐ ਜੇ ਭੂਲਾ ਹੋਈ, ਇਹਨੂੰ ਜਾਈਏ ਨਾ ਪੜਿਓ, ਇਹਨੂੰ ਪੜਿਓ ਜਾਈਐ, ਜਿਸ ਤਰ੍ਹਾਂ ਭਾਈ ਸਾਹਿਬ ਨੇ ਉਚਾਰਨ ਕੀਤਾ। ਜੇ ਕਿਸੇ ਨੂੰ ਸਮਝਾਉਣ ਤਾਂ ਜਾਈਏ ਨਾ ਜੇ ਕੋਈ ਭੁੱਲਿਆ ਹੋਏ। ਗੁਰੂ ਸਾਹਿਬ ਕਹਿੰਦੇ ਕੋਈ ਭੁੱਲਿਆ ਨਹੀਂ ਹੈ, ਸਭ ਨੂੰ ਗੁਰੂ ਨੇ ਆਪਣੇ ਆਪਣੇ ਕਾਰਜ ਲਾਇਆ ਹੋਇਆ। ਨਾਨਕ ਆਪੇ ਕਰੇ ਕਰਾਏ, ਨਾਮੇ ਨਾਮ ਸਮਾਵਣਿਆ। ਜੇ ਉਹਦੀ ਬਖਸ਼ਿਸ਼ ਹੋਏਗੀ ਤਾਂ ਉਹ ਸਤਿਗੁਰ ਆਪ ਸਿੱਖਾਂ ਤੇ ਆਪ ਸਾਡੇ ਤੇ ਬਖਸ਼ਿਸ਼ ਕਰਕੇ ਆਪਣੇ ਨਾਮ ਦੇ ਵਿੱਚ ਸਮਾ ਲਏਗਾ ਜੀ। ਮਾਜ ਮਹਿਲਾ ਤੀਜਾ, ਆਪੇ ਰੰਗੇ ਸਹਿਜ ਸੁਭਾਏ, ਗੁਰ ਕੈ ਸ਼ਬਦ ਹਰ ਰੰਗ ਚੜਾਏ, ਮਨ ਤਨ ਰਤਾ ਰਸਨਾ ਰੰਗ ਚਲੂਲੀ, ਪੈ ਪਾਏ ਰੰਗ ਚੜਾਵਣਿਆ। ਮਾਜ ਮਹਿਲਾ ਤੀਜਾ, ਗੁਰੂ ਅਮਰਦਾਸ ਜੀ ਕਹਿੰਦੇ ਆਪੇ ਰੰਗੇ ਸਹਿਜ ਸੁਭਾਏ। ਕਦੀ ਵੀ ਕੋਸ਼ਿਸ਼ ਨਾ ਕਰੀਏ ਆਪਾਂ ਆਪਣੀ ਮੱਤ ਨਾਲ ਬੰਦਗੀ ਕਰਨ ਦੀ। ਗੁਰੂ ਅਮਰਦਾਸ ਜੀ ਕਹਿੰਦੇ ਆ ਗੁਰੂ ਦੇ ਸਨਮੁਖ ਸਮਰਪਿਤ ਹੋ ਕੇ ਗੁਰੂ ਨੂੰ ਕਹੀਏ ਕਿ ਆਪ ਹੀ ਇਸ ਚੋਲੇ ਨੂੰ ਰੰਗ ਲਓ, ਆਪ ਹੀ ਬਖਸ਼ਿਸ਼ ਕਰੋ ਕਿ ਇਸ ਚੋਲੇ ਇਸ ਸਰੀਰ ਤੇ ਇਸ ਮਨ ਤੇ ਰੰਗ ਲਾਓ। ਜਿਹੜਾ ਆਪਾਂ ਕੱਲ ਪੜਿਆ ਸੀ, ਹਾਂ ਕੁਰਬਾਨਾ ਜਾਓ ਮਿਹਰਬਾਨਾ, ਹਾਂ ਕੁਰਬਾਨਾ ਜਾਓ, ਹਾਂ ਕੁਰਬਾਨਾ ਜਾਓ, ਤਿਨਾ ਕਹਿ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕਹਿ ਹਾਂ। ਅੱਗੇ ਕਾਇਆ ਰੰਗਣ ਜੇਠੀ ਹੈ ਪਿਆਰੇ ਪਾਈਐ ਨਾਉ ਮਜੀਠ। ਜੇ ਇਹ ਕਾਇਆ ਪ੍ਰਭੂ ਨੂੰ ਸੌਂਪ ਦਾਂਗੇ ਤਾਂ ਪ੍ਰਭੂ ਮਜੀਠ ਰੰਗ ਦੇ ਵਿੱਚ ਰੰਗੀਜੇਗਾ। ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕਹਿ। ਇਹ ਕਹੋ ਗੁਰੂ ਸਾਹਿਬ ਜੀ ਨੂੰ ਆਪੇ ਰੰਗੇ
सहज सुभाए। जिवें तुसी रंगना पातशाह जी तुसी रंगो सानू, गुर कै शब्द हर रंग चढ़ाए। गुरु दे शब्द दा रंग चढ़े किथे, मेरी होमे दा रंग इना चढ़ पाए मेरे उत्ते। गुरु साहब बख्शिश करदे मन तन रत्ता रसना रंग चलूगी, ये निशानियां ने। मन ते तन बंदगी दे विच रतिया होएगा, ते रसना चलूली भाव वाहिगुरु वाहिगुरु हर हर गुरु गुरु जपेगी, यह अमृत ग्रहण करेगी रसना, एन अमृत दे विच चलूली होएगी, एन अमृत दे विच भरपूर होएगी रसना। भै भाए रंग चढ़ावणिया गुरु का निर्मल भाओ, ते गुरु का प्यार एदे नाल सहजे रंग चढ़ाओ जी। वारी जियो वारी निरपो मन वसावणिया, गुर कृपा ते हर निरपो त्याया, बिक भोजन शब्द तरावणिया रहाओ। गुरु अमरदास जी इत्थे ऐलानिया तौर ते कहंदे आ, जिन्हां नूं कल्ले बैठण नूं डर लगदा है, जिन्हां नूं हनेरियां तों डर लगदा है, जिन्हां नूं कोई भी फोबिया किसी भी तरह का डर है, गुरु साहब कहंदे फिर ये करो, जिन्हां ने निरभउ नूं ध्याया है ना, जिन्हां गुरसिखां ने ध्याया है, पहलां ते उन्हां तों बलहार जाओ, भाव उन्हां दी संगत करो। दूसरा की करो कि उन्हां दी संगत दे विच बैठ के गुरु दी कृपा लैके गुरु अगे अरदास करके गुर कृपा ते हर निरभउ ध्याया, उस निरभउ शब्द नूं ध्याओ, हिरदे विच वसाओ। फिर गुरु साहब कहिंदे बेख भउ जल शब्द तरावणिया, गुरु दी शब्द दी कला वापरेगी, दुनिया दे सारे भउ भी खत्म हो जाणगे, ते ए डरावना भौजल भी तरिया जाएगा जी। रहाओ मन मुख मुग्ध करें चतुराई, नाता धोता थाए ना पाई, जेहा आया तेहा जासी, कर अवगण पछो कामणिया। गुरु साहब कहंदे नाउण दी गल वाले ए है बारी कर्म कांड, ये असी जी तीरथ जाने आ ए करदे आ, गुरु साहब कहंदे ए चतुराईयां ने सारियां, इस कली सियाणपा ने होर कुछ नहीं हैगा। मनमुख मुगध करहि चतराई, मुगध कहिंदे आ कि माड़े पासे तुर के चतराइयां चलाकियां धर्म दे नाम दियां, नाता धोता थाए ना पाई, जिन्ना मर्जी आपां सोचै सोचना होवी, जे सोची लख वार भावें कर लिए, गुरु साहब कहिंदे थां नहीं मिलनी फिर भी, क्योंकि मन ते अजे मैला है, थां ते मन नूं मिलनी सी। जेहा आया तेहा जासी, जिवें आया उवें ही चला जासी, कर अवगण पछोतावड़िया, फिर अवगण करके पछोताएगा जी। मनमुख अंधे कछु ना सूझै, मरण दिखाए आए नहीं बुझै, मनमुख कर्म करे नहीं पाए, बिन नावे जन्म गवावणिया। गुरु साहब कहिंदे मरण लिखाए मंडल में आए, ये है सब ना सौरे वंजना सब मुकलावण हार, सारिया ने वारी वारी जाना है, पर ये सानू चेता ही नहीं है। मनमुख अंधे किछू ना सूझै, सानू ये सूझ नहीं है कि छिन छिन औद बिहाद है, कूटे घट गए पानी, ये शरीर घटदा जा रहा नेता प्रति, वधदे नहीं पए आपां। मरण लिखाए आए नहीं बूझै, असीं मरण लिखा के आए हाँ, संबत साह लिखिया मिल कर पावो तेल। हुण सारे संगत दे विच रल के ना शब्द दे ब्रह्म दा तेल पाईए अपने सिर दे विच, जिस तरह वो तेल पाया जाता है कुड़ी नूं व्याहुण लग्या रस्म की जाती है। गुरु साहब कहते ये रसम संगत च पा के आप कर लिए, उस ब्रह्म का तेल, उस सतगुर की बख्शिश का तेल पाइए, सारिया ने इतों चले जाना है। किथे ए वाले कर्म करके ना तुरीए, मनमुख कर्म करे नहीं पाए, बिन नावै जन्म गवा बणिया। पातशाह जी हुण असी आप जी दे लड़ लगे हाँ, साडा हुण जन्म बिरथा ना जाए, किथे मनमुखां दी तरह असी जन्म गवा के ना जाइए जी। सच करनी शब्द है सार, पूरे गुर पाईए मोख द्वार, अनदिन बाणी शब्द सुनाए, सच राते रंग रंगावणिया। गुरु साहब कहिंदे हुण किवें पाईए तेल सिर दे विच ब्रह्म शब्द दा, गुरु साहब कहिंदे पहला सच करनी, सचो और सब को उपर सच विचार, अपनी जिंदगी जुगत दे विच माड़ा माड़ा हौली हौली करके आपां माड़ी बिरतियां झूठ नूं ते झूठ नूं त्यागीए, ये है सच करना, ये है सहज संतोख शिंगारण वाली बिरती। गुरु साहब कहिंदे फिर इवें शिंगार करांगे आपां, पैकियां दे सलाइयां नैणी पावका कर शिंगारो, तां सुहागण जाणिया लागी जा सच धरे त्यागे, यानी बाली क्या करे जा धन कंत ना पावै, करण पला करे बहुत तेरे। हुण ये करण पला है
ਚਲਾਕੀਆਂ, ਗੁਰੂ ਸਾਹਿਬ ਕਹਿੰਦੇ ਚਲਾਕੀਆਂ ਛੱਡੀਏ, ਹੁਣ ਸਿਆਣਪਾਂ ਛੱਡੀਏ, ਕਰਨ ਪਲਾਣਾ ਕਰੀਏ। ਹੁਣ ਗੁਰੂ ਸਾਹਿਬ ਕਹਿੰਦੇ ਸੱਚੇ ਸੱਚ ਕਰਨੀ ਸ਼ਬਦ ਹੈ ਸਾਰ, ਸ਼ਬਦ ਦੀ ਕਮਾਈ ਅਤੇ ਸੱਚ ਕਰਨੀ, ਇਹ ਦੋਨੋਂ ਰਲ ਕੇ ਆਪਣੇ ਹਿਰਦੇ ਦੇ ਵਿੱਚ ਨਾਮ ਵਸਾਉਣਗੇ। ਇਹ ਹੈ ਇਕੱਲਾ ਸ਼ਬਦ ਦੀ ਕਮਾਈ ਕਰੀ ਜਾਣੀ ਔਰ ਸਾਰਾ ਦਿਨ ਗਫਲਤ ਦੇ ਵਿੱਚ ਰਹਿਣਾ, ਗੁਰੂ ਸਾਹਿਬ ਤੋਂ ਮਿਲਣਾ। ਸੱਚ ਕਰਨੀ ਹੋਏ, ਸ਼ਬਦ ਦੀ ਕਮਾਈ ਹੋਏ, ਪੂਰਾ ਗੁਰ ਪਾਈਐ ਮੋਖ ਦੁਆਰ, ਇਵੇਂ ਮੋਖ ਦੁਆਰ ਦੀ ਪ੍ਰਾਪਤੀ ਹੋਏਗੀ। ਰਾਤ ਦਿਨ ਫਿਰ ਬਾਣੀ ਦਾ ਸੱਚ ਹੋਏਗਾ, ਅੰਨ ਦਿਨ ਬਾਣੀ ਸ਼ਬਦ ਸੁਣਾ, ਫਿਰ ਗੁਰੂ ਸੁਣਾਏਗਾ ਸ਼ਬਦ, ਆਪ ਨਹੀਂ ਗਾਵਣਿਆ ਪਏਗਾ। ਗੁਰੂ ਅਮਰਦਾਸ ਜੀ ਦੇਖੋ ਕਿੱਡੀ ਵੱਡੀ ਬਖਸ਼ਿਸ਼ ਕਰਦੇ ਨੇ, ਗੁਰੂ ਚੇਤੇ ਕਰਾਏਗਾ ਭਾਈ, ਅੰਦਰੋਂ ਸ਼ਬਦ ਦੀਆਂ ਧੁਨਾਂ ਉੱਠਣਗੀਆਂ, ਅੰਦਰੋਂ ਬਾਣੀ ਉੱਠੇਗੀ ਗੁਰੂ ਕੇ ਸਿੱਖ ਦੇ। ਇਹ ਹੈ ਗੁਰੂ ਸ਼ਬਦ ਸੁਣਾਏਗਾ, ਜਦ ਸੱਚ ਕਰਨੀ ਹੋਏਗੀ ਸੱਚ ਨੂੰ ਧਿਆਇਆ ਜਾਏਗਾ, ਅੰਦਿਨ ਬਾਣੀ ਸ਼ਬਦ ਸੁਣਾਏ ਸੱਚ ਰਾਤੇ, ਰੰਗ ਰੰਗਾਵੜਿਆ ਉਹ ਗੁਰੂ ਕੇ ਸਿੱਖ ਪ੍ਰਭੂ ਦੇ ਰੰਗ ਦੇ ਵਿੱਚ ਰੰਗੀਚੇ ਜਾਣਗੇ ਜੀ। ਰਸਨਾ ਹਰ ਰਸ ਰਾਤੀ ਰੰਗ ਲਾਏ, ਮਨ ਤਨ ਮੋਹਿਆ ਸਹਿਜ ਸੁਭਾਏ, ਸਹਿਜੇ ਪ੍ਰੀਤਮ ਪਿਆਰਾ ਪਾਇਆ, ਸਹਿਜੇ ਸਹਿਜ ਮਿਲਾਵਣਿਆ। ਸਹਿਜ ਹੀ ਸਹਿਜ ਹੈ, ਦਿਸ ਇਜ਼ ਦ ਪੀਕ ਸਟੇਜ, ਦਿਸ ਇਜ਼ ਨੋਨ ਐਜ਼ ਦ ਇਕਵੀਪੋਇਸ। ਇਕਵੀਪੋਇਸ ਕਹਿੰਦੇ ਜਦ ਮਨ ਇੱਕ ਵੀ ਬਿਰਮ ਲੈਵਲ 'ਤੇ ਆ ਜਾਵੇ, ਇੱਕ ਇਹੋ ਜਿਹੀ ਅਵਸਥਾ 'ਚ ਆ ਜਾਵੇ ਜਿਸ ਮਨ ਦੇ ਵਿੱਚ ਕਦੀ ਵੀ ਕੋਈ ਚੀਜ਼ ਪ੍ਰਭਾਵ ਨਾ ਕਰੇ, ਇਹਨੂੰ ਕਹਿੰਦੇ ਸਹਿਜ ਅਵਸਥਾ। ਬੜਾ ਹੀ ਸਹਿਜ ਹੈ ਉਹ, ਸਹਿਜ ਤਕਣੀ ਦੇ ਵਿੱਚ ਵੀ ਆਉਂਦਾ, ਬੋਲਾਂ ਵਿੱਚ ਵੀ ਆਉਂਦਾ, ਉਹ ਸਹਿਜ ਜੀਵਨ ਦੇ ਵਿੱਚ ਵੀ ਆਉਂਦਾ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਰਸਨਾ ਹਰ ਰਸ ਰਾਤੀ ਰੰਗ ਲਾਏ, ਪ੍ਰਭੂ ਦੇ ਰੰਗ ਦੇ ਵਿੱਚ ਇਹ ਰਸਨਾ ਰੱਤੀ ਗਈ। ਮਨ ਤਨ ਮੋਹਿਆ ਸਹਿਜ ਸੁਭਾਏ, ਮਨ ਤਨ ਪ੍ਰਭੂ ਦੇ ਨਾਮ 'ਚ ਮੋਹਿਆ ਗਿਆ, ਹੁਣ ਮਨ ਨੂੰ ਨਾਮ ਨਹੀਂ ਮੋਲਿਆ। ਸਹਿਜੇ ਪ੍ਰੀਤਮ ਪਿਆਰਾ ਪਾਇਆ, ਸਹਿਜੇ ਸਹਿਜ ਪਤਾ ਹੀ ਨਹੀਂ ਲੱਗਿਆ। ਗੁਰੂ ਸਾਹਿਬ ਕਹਿੰਦੇ ਸੁੱਤੇ ਸਿੱਧ ਹੀ ਗਿਆਨ ਦੀ ਅਵਸਥਾ ਹੋ ਗਈ, ਸੁਪਨੇ ਦੇ ਵਿੱਚ ਹੀ ਪ੍ਰਭੂ ਦੀ ਪ੍ਰਾਪਤੀ ਹੋ ਗਈ, ਇਹਨੂੰ ਕਿਹਾ ਸੁਪਨ ਮਨੋਰਥ। ਗੁਰੂ ਸਾਹਿਬ ਕਹਿੰਦੇ ਇਹ ਜਾਗਤ ਦੇ ਵਿੱਚ ਨਹੀਂ ਆ, ਭਾਈ ਵੀਰ ਸਿੰਘ ਜੀ ਕਹਿੰਦੇ, ਭਾਈ ਵੀਰ ਸਿੰਘ ਜੀ ਸਹਿਜ ਅਵਸਥਾ ਉਹਨੂੰ ਕਹਿੰਦੇ ਆ ਜਦ ਸਿੱਖ ਨੂੰ ਪਤਾ ਹੀ ਨਾ ਲੱਗੇ ਕਿ ਕਿਸ ਵੇਲੇ ਉਹਦੇ ਅੰਦਰ ਨਾਮ ਚੱਲ ਪਿਆ। ਸਿੱਖ ਨੂੰ ਇਹ ਅਹਿਸਾਸ ਹੋਏ ਕਿ ਹਾਂ ਹੁਣ ਗੁਰੂ ਨਾਲ ਹੈ, ਪਰ ਇਹ ਨਾ ਪਤਾ ਹੋਏ ਇਹ ਕਲਾ ਕਦ ਵਾਪਰੀ ਹੈ, ਇਹ ਕਲਾ ਸਹਿਜ ਰੂਪ 'ਚ ਵਾਪਰੇਗੀ। ਸਤਿਗੁਰੂ ਜੀ ਬਖਸ਼ਿਸ਼ ਕਰਨਗੇ, ਇਹ ਅੰਨ ਦੇ ਨਾਮ ਧਿਆਵਣ ਦੇ ਨਾਲ ਸਹਿਜ ਰੂਪ ਦੇ ਵਿੱਚ ਹੀ ਮਨ ਦੇ ਵਿੱਚ ਸਹਿਜੇ ਸਹਿਜ ਮਿਲਾਵਣਿਆ ਪ੍ਰਭੂ ਮਿਲ ਜਾਏਗਾ ਜੀ। ਜਿਸ ਅੰਦਰ ਰੰਗ ਸੋਈ ਗੁਣ ਗਾਵੈ, ਗੁਰ ਕੈ ਸ਼ਬਦ ਸਹਿਜੇ ਸੁਖ ਸਮਾਵੈ, ਹਉ ਬਲਿਹਾਰੀ ਸਦਾ ਤਿਨ ਵਿਟੋਂ ਗੁਰ ਸੇਵਾ ਚਿਤ ਲਾਵਣਿਆ। ਗੁਰੂ ਅਮਰਦਾਸ ਜੀ ਕਹਿੰਦੇ ਤੁਹਾਡੇ ਸਾਰਿਆਂ ਦੇ ਅੰਦਰ ਰੰਗ ਲੱਗਿਆ ਹੋਇਆ ਤਾਂ ਤੁਸੀਂ ਆ ਰਹੇ ਹੋ। ਜਿਸ ਅੰਦਰ ਰੰਗ ਸੋਈ ਗੁਣ ਗਾਵੈ, ਗੁਣ ਉਹੀ ਗਾ ਸਕਦਾ ਜਿਹਦੇ ਅੰਦਰ ਰੰਗ ਹੈ। ਮੁਬਾਰਕ ਧੰਨ ਹੋ ਸਾਰੀ ਸੰਗਤ ਸੰਗੀ ਜਨੋ, ਗੁਰ ਕੈ ਸ਼ਬਦ ਸਹਿਜ ਸੁਖ ਸਮਾਵੈ। ਗੁਰੂ ਅਮਰਦਾਸ ਜੀ ਕਹਿੰਦੇ ਤੁਸੀਂ ਸਾਰੇ ਸੁੱਖਾਂ ਦੇ ਵਿੱਚ ਸਮਾ ਰਹੇ ਹੋ ਸਹਿਜ ਰੂਪ ਦੇ ਵਿੱਚ। ਇਹ ਕਿਸ ਵੇਲੇ ਵਾਰੀ ਆਏ ਕਿਸੇ ਦੀ ਕੁਛ ਨਹੀਂ ਪਤਾ, ਇਹਨੂੰ ਪ੍ਰਭੂ ਇਹ ਨਾਮ ਦੀ ਬਰਕਤ, ਇਹ ਨਾਮ ਦਾ ਖਜ਼ਾਨਾ ਦੇ ਦੇਣ, ਕਿਸੇ ਨੂੰ ਪਹਿਲਾਂ ਕਿਸੇ ਨੂੰ ਬਾਅਦ ਦੇ ਵਿੱਚ। ਪਰ ਗੁਰੂ ਸਾਹਿਬ ਕਹਿੰਦੇ ਸੰਗਤ ਦੇ ਵਿੱਚ ਸਹਿਜ ਰੂਪ ਦੇ ਵਿੱਚ ਇਹ ਕਲਾ ਵਾਪਰੇਗੀ, ਸਹਿਜ ਸਮਾਇਆ ਜਾਏਗਾ। ਹਉ ਬਲਿਹਾਰੀ ਸਦਾ ਤਿਨ ਵਿਟੋਂ ਗੁਰਸੇਵਾ ਲਾਵਣਿਆ। ਗੁਰੂ ਅਮਰਦਾਸ ਜੀ ਕਹਿੰਦੇ ਮੈਂ ਬਲਿਹਾਰ ਜਾਂਦਾ ਸਤਸੰਗੀ ਜੀ ਨੂੰ ਤੁਹਾਡੇ ਤੋਂ, ਤੁਸੀਂ ਗੁਰੂ ਕੇ ਸਿਮਰਨ, ਗੁਰੂ ਕੀ ਸੇਵਾ, ਗੁਰੂ ਕੀ ਵਿਚਾਰ, ਸ਼ਬਦ ਦੀ ਵਿਚਾਰ 'ਚ ਚਿੱਤ ਲਾ ਰਹੇ ਹੋ, ਮੈਂ ਤੁਹਾਡੇ ਤੋਂ ਬਲਿਹਾਰ ਹਾਂ ਜੀ। ਸੱਚਾ ਸੱਚੋ ਸੱਚ ਪਤੀਜੈ, ਗੁਰ ਪ੍ਰਸਾਦੀ ਅੰਦਰ ਪੀਜੈ, ਬੈਸ ਸੁਥਾਨ ਹਰ ਗੁਣ ਗਾਵੈ, ਆਪੇ ਕਰ ਸਤ ਮਨਾਵਣਿਆ। ਸੱਚ ਦੇ ਨਾਲ ਸੱਚ ਪਤੀਜਿਆ ਗਿਆ ਮਨ, ਸੱਚਾ ਸੱਚੋ ਸੱਚ ਪਤੀਜੈ, ਸੱਚ ਪ੍ਰਭੂ ਦੇ ਵਿੱਚ ਇਹ ਮਨ ਸੱਚਾ ਹੋ ਕੇ ਪ੍ਰਭੂ ਦੇ ਵਿੱਚ ਲੀਨ ਹੋ ਗਿਆ। ਗੁਰਪ੍ਰਸਾਦੀ ਅੰਦਰ ਭੀਜਿਆ, ਗੁਰੂ ਦੀ ਕਿਰਪਾ ਨਾਲ ਅੰਦਰ ਐਨ ਰਸ ਭਰਪੂਰ ਹੋ ਗਿਆ। ਭਿੱਜ ਗਿਆ ਚਿਮ ਚਿਮ ਵਰਸੈ ਅੰਮ੍ਰਿਤ ਧਾਰਾ, ਅੰਮ੍ਰਿਤ ਮੀਂਹ ਪੈ ਰਿਹਾ ਅੰਦਰ। ਬੈਸ ਸੁਥਾਨ ਹਰ ਗੁਣ ਗਾਵੈ, ਹੁਣ ਮਨ ਬਹਿ ਗਿਆ ਹੈ ਟਿਕਾ ਦੇ ਵਿੱਚ, ਫਿਰ ਹੋ ਕੇ ਆਪਣੇ ਨਿੱਜ ਘਰ ਦੇ ਵਿੱਚ। ਇਹਨੂੰ ਕਿਹਾ ਬੈਸ ਸਥਾਨ ਹਰ ਗੁਣ ਗਾਵੈ, ਉੱਥੇ ਗੁਣ ਗਾ ਰਿਹਾ ਹੈ। ਆਪੇ ਕਰ ਸਤ ਮਨਾਵਣਿਆ, ਪ੍ਰਭੂ ਆਪ ਹੀ ਬਹਿ ਕੇ ਮਨ ਦੇ ਵਿੱਚ ਸੱਤ ਨੂੰ ਮਨਾ ਰਹੇ। ਭਾਈ ਇਹੀ ਸੱਤ ਹੈ,
ਇਹੀ ਜੁਗਾ ਜੁਗੰਤਰ ਦੇ ਵਿੱਚ ਨਾਲ ਰਹਿਣ ਵਾਲਾ ਹੈ ਜੀ। ਜਿਸ ਨੂੰ ਨਦਰ ਕਰੇ ਸੋ ਪਾਏ, ਗੁਰ ਪ੍ਰਸਾਦੀ ਹਉਮੈ ਜਾਏ, ਨਾਨਕ ਨਾਮ ਵਸੈ ਮਨ ਅੰਤਰ, ਦਰ ਸੱਚੈ ਸੋਭਾ ਪਾਵਣਿਆ। ਜਿਸ ਨੂੰ ਪ੍ਰਭੂ ਨਦਰ ਕਰਦਾ ਹੈ ਉਹਨੂੰ ਇੱਕ ਗਿਆਨ ਦੀ ਅਵਸਥਾ ਮਿਲਦੀ ਹੈ, ਗੁਰੂ ਦੀ ਬਖਸ਼ਿਸ਼ ਦੇ ਨਾਲ ਹਉਮੈ ਖਤਮ ਹੁੰਦੀ ਹੈ। ਨਾਨਕ ਨਾਮ ਵਸੈ ਮਨ ਅੰਦਰ, ਪਰਮ ਅਵਸਥਾ ਹੈ ਨਾਮ ਦੀ, ਉਹ ਮਨ 'ਚ ਵਸ ਜਾਂਦਾ ਹੈ। ਦਰ ਸੱਚਾ ਸ਼ੋਭਾ ਪਾਵਣਿਆ, ਉਹ ਇੱਥੇ ਵੀ ਸ਼ੋਭਾ ਪਾਉਂਦੇ ਹੈ, ਸੰਗਤ ਦੇ ਵਿੱਚ ਬਹਿ ਕੇ ਵੀ ਸ਼ੋਭਾ ਪਾਉਂਦੇ ਹੈ, ਉਹ ਪ੍ਰਭੂ ਦੇ ਦਰਬਾਰ 'ਚ ਵੀ ਸ਼ੋਭਾ ਪਾਉਂਦੇ ਹੈ ਜੀ। ਮਾਜ ਮਹਿਲਾ ਤੀਜਾ, ਸਤਿਗੁਰ ਸੇਵਿਆ ਵੱਡੀ ਵਡਿਆਈ, ਹਰ ਜੀ ਅਚਿੰਤ ਵਸੈ ਮਨ ਆਈ, ਹਰ ਜੀਓ ਸਫਲਿਓ ਬਿਰਖ ਹੈ ਅੰਮ੍ਰਿਤ, ਜਿਨ ਪੀਤਾ ਤਿਸ ਤਿਖਾ ਲਹਾਵਣਿਆ। ਮਾਝ ਮਹੱਲਾ ਤੀਜਾ, ਇਹ ਸ਼ਬਦ ਬੜੇ ਹੀ ਧਿਆਨ ਨਾਲ ਸਰਵਣ ਕਰਿਓ ਜੀ। ਸਤਿਗੁਰ ਸੇਵਿਆ, ਇਹਨੂੰ ਸੇਵੀਆ ਨਹੀਂ ਪੜਿਓ ਤੁਸੀਂ, ਕਈਆਂ ਨੇ ਸੇਵੀਆ ਪੜਿਆ ਨਾ, ਇਹਨੂੰ ਪੜ੍ਹਨਾ ਹੈ ਸੇਵਿਆ, ਪਿੱਛੇ ਪੜੋ ਜੀ ਸੇਵਿਆ। ਹਾਂਜੀ, ਸਤਿਗੁਰ ਨੂੰ ਸੇਵਣਾ, ਜੇ ਇਹ ਸੇਵੀਆ ਹੁੰਦਾ ਨਾ, ਇਹ ਹੁੰਦਾ ਜਿਨ੍ਹਾਂ ਨੇ ਸੇਵ ਲਿਆ ਹੈ। ਗੁਰੂ ਸਾਹਿਬ ਕਹਿੰਦੇ ਸਤਿਗੁਰ ਨੂੰ ਸੇਵਣਾ, ਸਤਿਗੁਰ ਨੂੰ ਧਿਆਉਣਾ, ਇਹ ਸਭ ਤੋਂ ਵੱਡੀ ਵਡਿਆਈ ਹੈ, ਇਸ ਤੋਂ ਵੱਡਾ ਕੁਛ ਵੀ ਨਹੀਂ ਹੈ। ਸਤਿਗੁਰ ਸੇਵਿਆ ਵੱਡੀ ਵਡਿਆਈ, ਹਰ ਜੀ ਅਚਿੰਤ ਵਸੈ ਮਨ ਆਈ, ਇਹ ਨਹੀਂ ਪਤਾ ਪ੍ਰਭੂ ਕਿਹਦੇ ਅੰਦਰ ਕਦ ਵਸ ਜਾਏ, ਅਚਿੰਤ ਵਸੇਗਾ, ਦੱਸ ਕੇ ਨਹੀਂ ਦੱਸ ਪ੍ਰਭੂ ਆਏਗਾ। ਪ੍ਰਭੂ ਦਾ ਪ੍ਰਕਾਸ਼ ਜਿਸ ਦਿਨ ਅੰਦਰ ਦਾ ਭਾਂਡਾ ਤਿਆਰ ਹੋ ਗਿਆ, ਅੰਦਰ ਦਾ ਇਹ ਮਨ ਰੂਪੀ ਭਾਂਡਾ ਨਿਰਮਲ ਹੋ ਗਿਆ, ਪ੍ਰਭੂ ਅਚਿੰਤ ਆ ਕੇ ਵਸ ਜਾਏਗਾ, ਬਿਨਾਂ ਦੱਸੇ ਆ ਜਾਏਗਾ। ਫਿਰ ਅੰਦਰ ਦੀ ਅਵਸਥਾ ਅਚਿੰਤਾ ਵਾਲੀ ਹੋ ਜਾਏਗੀ, ਫਿਰ ਚਿੰਤਾ ਨਹੀਂ ਰਹੇਗੀ, ਬਿਲਕੁਲ ਮਨ ਸ਼ਾਂਤ ਹੋ ਜਾਏਗਾ। ਹਰ ਜੀਉ ਸਫਲਿਓ ਬਿਰਖ ਹੈ, ਪ੍ਰਭੂ ਤੇ ਇੱਕ ਰੁੱਖ ਦੀ ਤਰ੍ਹਾਂ ਹੈ, ਜਿਸ ਰੁੱਖ ਇਹ ਸਫਲਿਓ ਬਿਰਖ ਹੈ, ਜਿਸ ਰੁੱਖ ਤੇ ਫਲ ਲੱਗਣਾ ਹੀ ਲੱਗਣਾ ਹੈ। ਇੱਕ ਮਿੰਟ ਤੁਸੀਂ ਇੱਥੇ ਬੈਠੇ ਹੋ, ਇੱਕ ਮਿੰਟ ਦਾ ਵੀ ਫਲ ਲੱਗਣਾ, ਇਹ ਹੈ ਸਫਲਿਓ ਬਿਰਖ। ਕੋਈ ਵੀ ਪਲ, ਕੋਈ ਵੀ ਖਿੰਨ ਗੁਰੂ ਅਮਰਦਾਸ ਜੀ ਕਹਿੰਦੇ ਖਾਲੀ ਨਹੀਂ ਜਾਏਗਾ, ਘੰਟਾ ਬੈਠ ਕੇ ਵਿਚਾਰ ਕੀਤੀ ਹੈ, ਇਹਦਾ ਫਲ ਮਿਲਣਾ ਹੀ ਮਿਲਣਾ। ਇਹਨੂੰ ਕਿਹਾ ਸਫਲਿਓ ਸਫਲਿਓ ਬਿਰਖ, ਇਸ ਬਿਰਖ ਨੂੰ, ਇਸ ਰੁੱਖ ਨੂੰ ਬੜੀ ਬਰਕਤ ਵਾਲਾ ਫਲ ਲੱਗਣਾ ਹੈ। ਅੰਮ੍ਰਿਤ ਜਿਨ ਪੀਤਾ ਤਿਸ ਤਿਖਾ ਲਹਾਵਣਿਆ, ਨਾਲ ਜਿਹੜਾ ਇਸ ਬਾਣੀ ਦਾ ਅੰਮ੍ਰਿਤ ਪੀ ਰਿਹਾ, ਉਹਨੂੰ ਦੁਨੀਆਂ ਦੀ ਸਾਰੀ ਤ੍ਰਿਸ਼ਨਾਵਾਂ ਵੀ ਲੈ ਜਾਣਗੀਆਂ ਜੀ। ਹਉ ਵਾਰੀ ਜੀਓ ਵਾਰੀ, ਸੱਚ ਸੰਗਤ ਮੇਲ ਮਿਲਾਵਣਿਆ, ਹਰ ਸਤਸੰਗਤ ਆਪੇ ਮਿਲੈ, ਗੁਰ ਸ਼ਬਦੀ ਹਰ ਗੁਣ ਗਾਵਣਿਆ ਰਹਾਉ। ਆਪ ਸਾਰਿਆਂ ਨੂੰ ਨਮੋ ਹੈ ਪਹਿਲਾਂ, ਗੁਰੂ ਅਮਰਦਾਸ ਜੀ ਆਪ ਸਾਰੀਆਂ ਸੰਗਤਾਂ ਨੂੰ ਨਮੋ ਕਰਦੇ ਹੈ, ਦਾਸ ਵੀ ਆਪ ਸਾਰੀਆਂ ਸੰਗਤਾਂ ਨੂੰ ਨਮੋ ਕਰਦੇ। ਸਤਿਗੁਰੂ ਜੀ ਕਹਿੰਦੇ ਹਉ ਵਾਰੀ ਜੀਉ ਵਾਰੀ, ਸੱਚ ਸੰਗਤ ਮੇਲ ਮਿਲਾਵਣਿਆ, ਜਿਹੜੇ ਸੰਗਤ 'ਚ ਮੇਲ ਕਰ ਰਹੇ ਨੇ ਨਾ, ਬੈਠ ਕੇ ਗੁਰੂ ਦੇ ਨਾਮ ਨੂੰ, ਇਸ ਵਿਚਾਰ ਨੂੰ ਧਿਆਉਣ ਦਾ, ਵਸਾਉਣ ਦਾ ਯਤਨ ਕਰ ਰਹੇ ਨੇ, ਸਤਿਗੁਰੂ ਜੀ ਕਹਿੰਦੇ ਮੈਂ ਬਲਹਾਰ ਆਪਣਾ ਕੇ, ਹਰ ਸਤਸੰਗਤ ਆਪੇ ਮਿਲੈ, ਗੁਰ ਸ਼ਬਦੀ ਹਰ ਗੁਣ ਗਾਵਣਿਆ। ਇਹ ਨਾ ਸੋਚੋ ਇਹ ਸੰਗਤ ਐਵੇਂ ਹੋਏਗੀ ਜਾਂ ਐਵੇਂ ਇਹ ਸਮਾਂ ਲੰਘ ਜਾਏਗਾ, ਨਾ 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 ਨਾ, ਹਰ ਸਤਸੰਗਤ ਆਪੇ ਮਿਲੈ, ਪ੍ਰਭੂ ਆਪ ਮਿਲਾਉਂਦਾ ਹੈ ਅਤੇ ਪ੍ਰਭੂ ਆਪ ਮਿਲ ਜਾਏਗਾ ਇਸ ਸੰਗਤ ਦੇ ਵਿੱਚ ਆ ਕੇ। ਗੁਰ ਸ਼ਬਦੀ ਹਰ ਗੁਣ ਗਾਵਣਿਆ, ਇੱਕੋ ਹੀ ਕੰਮ ਕਰੋ, ਗੁਰੂ ਕੇ ਸ਼ਬਦ ਦੇ ਨਾਲ ਹਰੀ ਦੇ ਗੁਣ ਗਾਓ ਜੀ ਰਹਾਉ। ਸਤਿਗੁਰ ਸੇਵੀ ਸ਼ਬਦ ਸੁਹਾਇਆ, ਜਿਨ ਘਰ ਕਾ ਨਾਮ ਮਨ ਵਸਾਇਆ, ਹਰ ਨਿਰਮਲ ਹਉ ਮੈਂ ਮੈਲ ਗਵਾਈ, ਦਰ ਸੱਚੈ ਸੁਭਾ ਪਾਵਣਿਆ। ਇਹ ਸੁਹਾਇਆ ਲਫ਼ਜ਼ ਹੈ ਕਮਲ ਦਾ ਪ੍ਰਗਾਸ ਹੋ ਜਾਣਾ, ਸੋਹਣਾ ਲੱਗਣ ਲੱਗ ਜਾਣਾ। ਪਹਿਲਾਂ ਦੁਨੀਆਂ ਫਿੱਕੀ ਫਿੱਕੀ ਲੱਗਦੀ ਸੀ, ਹੁਣ ਦੁਨੀਆਂ ਦੇ ਰੰਗ ਹੋਰ ਹੋ ਗਏ, ਹੁਣ ਦੁਨੀਆਂ ਦੀ ਬਰਕਤ ਹੋਰ ਹੋ ਗਈ, ਕਿਉਂਕਿ ਨਜ਼ਰ ਦੇ ਉੱਤੇ ਸ਼ਬਦ ਆ ਗਿਆ, ਨਜ਼ਰ ਦੇ ਵਿੱਚ ਅੰਮ੍ਰਿਤ ਰਸ, ਅੰਮ੍ਰਿਤ ਦ੍ਰਿਸ਼ ਆ ਗਈ। ਗੁਰੂ ਸਾਹਿਬ ਕਹਿੰਦੇ ਸਤਿਗੁਰ ਸੇਵੀ ਸ਼ਬਦ ਸੁਹਾਇਆ, ਹੁਣ ਹਰ ਥਾਂ 'ਤੇ ਸ਼ਬਦ ਦੀ ਬਰਕਤ, ਸ਼ਬਦ ਦਾ ਖਿਲਾਰਾ। ਕੋਈ ਕਾਰਜ ਕਰਨ ਲੱਗਿਆਂ ਪਹਿਲਾਂ ਗੁਰੂ ਚੇਤੇ ਆਏਗਾ, ਪਹਿਲਾਂ ਸ਼ਬਦ ਚੇਤੇ ਆਏਗਾ। ਮਨ ਨਹੀਂ ਟਿਕ ਰਿਹਾ, ਮਨ ਨੂੰ ਟਿਕਾਉਣ ਵਾਸਤੇ ਵੀ ਸ਼ਬਦ ਚੇਤੇ ਆਏਗਾ, ਬਾਣੀ ਦੀ ਤੁਕ ਚੇਤੇ ਆ ਜਾਏਗੀ। ਕਿਸੇ ਨੂੰ ਸਮਝਾਉਣਾ ਹੈ ਮਨ ਦੇ ਵਿੱਚ, ਫਿਰ ਸ਼ਬਦ ਦੀ ਤੁਕ ਚੇਤੇ ਆ ਜਾਏਗੀ। ਇਹਨੂੰ ਕਿਹਾ ਸ਼ਬਦ ਸੁਹਾਇਆ, ਕਿ ਸ਼ਬਦ ਤੋਂ ਬਿਨਾਂ ਹੁਣ ਗੁਰੂ ਕੇ ਸਿੱਖ ਦੀ ਜ਼ਿੰਦਗੀ ਨਹੀਂ ਰਹਿ ਗਈ। ਜਿਨ ਹਰ ਕਾ ਨਾਮ
मन वसाया नाम हिरदे च वसा लिया हर निर्मल होमै मैल गवाए दर सच्चा शोभा पावणिया उन्होंने अपनी होमै गवा के गुरु दे दर ते शोभा पाली दी बिन गुर नाम ना पाया जाए सिज साधक रहे बिन लाए बिन गुर सेवे सुख न होवी पूरा भाग गुर पावणिया कोई गुरु तो बिना ए दात नाम भी नहीं प्राप्त कर सकता जिन्हें सिद्ध ने साधक ने वो बिल लाए वो पछताउंदे ने अपनी अपनी मत करके बिन गुर सेवे सुख ना होवी पूरा भाग गुर पावणिया पहली गल गुरु की सेवा ते गुरु के सिमरन तो बिना सुख नहीं है इस तो बिना गुरु साहब कहिंदे है पूरा भाग गुर पावणिया पूरे भाग किवें बनणगे गुरु की सेवा दे नाल गुरु के सिमरन दे नाल गुरु की शब्द के विचार दे नाल पूरे भाग दे नाल गुरु प्राप्त होएगा जी एह मन आरसी कोई गुरमुख वेखै मोरचा ना लागै जाहौ मैं सुखै अनहत बाणी निर्मल शब्द बजाए गुर शब्दी सच समावणिया इस मन नू कोई पारखू वेख सकदा है कोई आरसी वेख सकदा है कोई जानन वाला वेख सकदा है मोर्चा ना लाग है ये मोर्चा केड़ा लगता है ये विकारा ना मोर्चा लगता है इनू क्या अवर पंच हम एक जना इनू क्या मौखम फौज हटल दी रे ये है मारे लूटे हैं नीत नीत किस आज्ञा करी पुकार जना इनू क्या सरवर पंखी हेकड़ो फाहीवाल पचास हंस एको ही है इनू लुटन वाले पंजा ने यह मन लैरी गढ़ थी ये हूँ किहोजा मोर्चा लाया जाए कि इस मोर्चे दे विच ये जिहड़े पंज विकार ने ये मौकम फौज हटली है ये ये अपना धावा ना बोले हमला ना करे गुरु साहब कहिंदे मोर्चा ना लागै जां होमै सुखै ये मोर्चा लग ही नहीं सकता जिन्ना चिर तक मैं चल रही है मेरा हो रहा है गुरु साहब कहिंदे ये मोर्चा नहीं लगेगा मोर्चा लगेगा अनहत बाणी निर्मल शब्द बजाए गुर शब्दी सच समावणिया गुरु का शब्द हिरदे विच टेके रखिए एक ही शब्द की टेक लै लिए सारा दिन सवेरे उठ के कि हाँ अज इस शब्द नू चेते रखना है सारा दिन शाम तक इको शब्द की टेक लैके रखिए अनहद बाणी निर्मल कहिंदे अंदर गुरु के शब्द वजणगे गुर शब्दी सच समावणिया गुरु की शब्द के नाल ये मोर्चा लग जाएगा जी बिन सतगुर क्यों ना देखिया जाए गुर कृपा कर आप दिता दिखाए आपे आप आप मिल रहिया सहजे सहज समावणिया ये चीज कोई आम देख नहीं सकता पारखू देख सकता है भाई अंदर मोर्चे लगे हुए है इन्हें क्या है गुरु गोबिंद सिंह महाराज जी की मुकदस बाणी दे विच कि धन जियो ते को जग मह मुक्ते हर चित मह जुद विचार है ज्ञान है कि बडनी मनो हाथ लै कातरता कुतवार बहावै जिस तरह माली अपने बगीचे दे विच कम दे जड़े फल रूपी रुखां दे नाल जड़े बीड्स उगदे ने जड़े जंगली बूटे उगदे ने उन्हां नू पट के बाहर सुट्टदा है वह कहिंदा कि यह इन्हां दा न्यूट्रीशन खो लैणगे सब कुछ खत्म कर देणगे मिट्टी दे तत्त नू इसी तरह गुरमुख दी यह बिरती हुंदी है उहदे कोल कातरता एक हथ दे विच ज्ञान दा हथियार हुंदा है एक झाड़ू हुंदा है उतवार बहावै माड़े विचार सारे बार सुटो भाई हुण ये शरीर कब्रस्तान नहीं है ये शरीर कोई शमशान नहीं है कि इत्थे मुर्दे विचारां नूं रखिए आपां सब तो पहला अपना पास्ट विसारो गुरु साहब कहिंदे खत्म करो इनू पुराने फुरने तुहानूं जीण नहीं देणगे इनू खत्म करो कातरता कुतवार बहावै कढो बार हुण इन्हां नूं इहो जिहा मोर्चा लाओ भाई हुण तुहाडी कोई थां नहीं इत्थे हुण सिर्फ इत्थे गुरु के शब्द दी विचार चलेगी इस मन दे विच इस देही नूं हुण प्रवान करना इहदे विच जीवत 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 रहो वाली बिरती हुण मुर्दे विचारां दी कोई थां नहीं जिहड़ा समा लंघ गया जिहड़ा कुछ वापर गया वह खत्म हो गया हुण पाओ मिट्टी गुरु साहिब दे कहिंदे हुण अगे ये बिन सतगुर किहो ना देखिया जाए ये सतगुर की बख्शिश होगी तां ये पता लगेगा कि ये मोर्चा हुण इवें जितना है गुर कृपा कर आप दिता दिखाए गुरु साहिब बख्शिश करनगे भाई अगाह कुतराग पिछा फिर ना मोहजड़ा नानक सिज एवेहा वार बहर ना हुई जन्मड़ा हुण अगे वधीए हुण पिछा ना हुण मुड़ मुड़ के देखिए देयर इज नो लुकिंग बैक आपे आप आप मिल रहिया सहजे सहज समावणिया वो आप आप तू ही तू ही तू ही तू ही कर करके
प्रभु नूं त्या त्या के आप आप कह करके आप दे विच मिल जांदे, प्रभु आप दे विच ही मिला लेगा जी। गुरमुख होवै सो इक सिउं लिवलाए, दूजा भरम गुर शब्द जलाए, काया अंदर वणज करे वापारा, नाम निधान सच पावणिया। गुरमुख गुरु दी मत लै के एक शब्द दे नाल लिवलाएगा, दूजे भरम नूं गुरु का शब्द, यह है दूजा भरम पुराने विकार, यह है दो चीजां, कल दे विच जिहड़ा वापरिया ਉਹ ਫੁਰਨੇ ਤੇ ਕੱਲ ਦੇ ਵਿੱਚ ਜੋ ਵਾਪਰਨਾ ਉਹ ਫੁਰਨੇ। ਸ਼ਬਦ ਅੱਜ ਦੇ ਵਿੱਚ ਜਿਉਣਾ, ਹੁਣ ਦੇ ਵਿੱਚ ਜਿਉਣਾ ਸਿਖਾਉਂਦਾ, ਹੁਣ ਦੇ ਵਿੱਚ ਜੋ ਹੁਣ ਹੈ, ਹੁਣ ਜਿਹੜਾ ਵਾਪਰ ਰਿਹਾ। ਗੁਰੂ ਸਾਹਿਬ ਕਹਿੰਦੇ ਇਹ ਬਖਸ਼ਿਸ਼ ਹੁੰਦੀ ਹੈ ਸਤਿਗੁਰ ਦੀ ਕਿਰਪਾ ਦੇ ਨਾਲ। ਦੂਜਾ ਭਰਮ ਗੁਰ ਸ਼ਬਦ ਜਲਾਏ, ਕਾਇਆ ਅੰਦਰ ਵਣਜ ਕਰੇ। ਹੁਣ ਕਾਇਆ ਦੇ ਅੰਦਰ ਮੁਰਦੇ ਫੁਰਨਿਆਂ ਦਾ ਵਣਜ ਨਹੀਂ ਹੋ ਰਿਹਾ, ਇਹਦੇ ਵਿੱਚ ਜੀਵਤ ਫੁਰਨਿਆਂ ਦਾ, ਜਿਹੜੀ ਬਖਸ਼ਿਸ਼ ਵਾਲੇ ਫੁਰਨੇ ਨੇ, ਅੰਮ੍ਰਿਤ ਦੇ ਨਾਮ ਦੇ ਫੁਰਨਿਆਂ ਦਾ ਵਣਜ ਹੋ ਰਿਹਾ ਹੈ, ਵਪਾਰ ਹੋ ਰਿਹਾ। ਨਾਮ ਨਿਦਾਨ ਸੱਚ ਪਾਵਣਿਆ, ਇਵੇਂ ਨਾਮ ਦਾ ਨਿਦਾਨ ਖਜ਼ਾਨਾ ਮਿਲਿਆ ਹੈ ਜੀ। ਗੁਰਮੁਖ ਕਰਨੀ ਹਰ ਕੀਰਤ ਸਾਰ, ਗੁਰਮੁਖ ਪਾਏ ਮੋਖ ਦੁਆਰ, ਅਨਦਿਨ ਰੰਗ ਰਤਾ ਗੁਣ ਗਾਵੇ, ਅੰਦਰ ਮਹਿਲ ਬੁਲਾਵਣਿਆ। ਗੁਰਮੁਖ ਦੀ ਕਰਨੀ ਹੁੰਦੀ ਹੈ ਕੀਰਤੀ ਕਰਨਾ, ਕੀਰਤ ਸਾਰ ਗੁਰੂ ਕੇ ਸ਼ਬਦ ਦੀ ਕੀਰਤੀ, ਸੰਗਤ ਦੇ ਵਿੱਚ ਪ੍ਰਭੂ ਦੀ ਉਸਤਤ। ਗੁਰਮੁਖ ਮੋਖ ਦੁਆਰ ਨੂੰ ਪਾ ਲੈਂਦੇ ਆ, ਅੰਨ ਦਿਨ ਰਾਤ ਦਿਨ ਪ੍ਰਭੂ ਦੇ ਰੰਗ ਦੇ ਵਿੱਚ ਰਸਤੇ ਰਹਿੰਦੇ ਹੈ। ਪ੍ਰਭੂ ਫਿਰ ਉਹਨਾਂ ਨੂੰ ਆਵਾਜ਼ ਮਾਰ ਕੇ ਬੁਲਾਉਂਦਾ ਹੈ, ਸੁਣ ਗੱਲ ਸੁਣ, ਤੂੰ ਪੁੰਨ ਰੇ, ਮੈਂ ਜੀ ਨਾਮਾ, ਆ ਜਾ ਫਿਰ, ਹੋ ਜੀ ਦੱਸੋ, ਇਵੇਂ ਗੁਰੂ ਕਹਿੰਦਾ। ਫਿਰ ਅੰਦਰੋਂ ਆਵਾਜ਼ ਮਾਰਦਾ ਹੈ, ਉਸ ਪਰਵਤਦਿਗਾਰ ਅੱਲਾ ਖੁਦਾ ਦੀ ਆਵਾਜ਼ ਕਹਿੰਦੀ ਹੈ ਕਿ ਹਾਂ ਸਿੱਖਾ, ਹੁਣ ਤੂੰ ਖੇਡ ਜਿੱਤ ਆਇਆ, ਆ ਜਾ ਅੰਦਰ ਮਹਿਲ ਬੁਲਾ ਬਣਿਆ। ਸਤਿਗੁਰ ਦਾਤਾ ਮਿਲੇ ਮਿਲਾਇਆ, ਪੂਰੇ ਭਾਗ ਮਨ ਸ਼ਬਦ ਵਸਾਇਆ, ਨਾਨਕ ਨਾਮ ਮਿਲੇ ਵਡਿਆਈ, ਹਰ ਸੱਚੇ ਕੇ ਗੁਣ ਗਾਵਣਿਆ। ਇਵੇਂ ਸਿੱਖਾਂ ਨੂੰ ਸਤਿਗੁਰ ਦਾਤਾ ਮਿਲੇ ਮਿਲਾਇਆ, ਦਾਤਾ ਮਿਲ ਗਿਆ, ਪੂਰੇ ਭਾਗ ਮਨ ਸ਼ਬਦ ਵਸਾਇਆ, ਹਿਰਦੇ ਵਿੱਚ ਜਿਸ ਵੇਲੇ ਸ਼ਬਦ ਵਸ ਗਿਆ, ਨਾਨਕ ਨਾਮ ਮਿਲੇ ਵਡਿਆਈ, ਹਰ ਸੱਚੇ ਕੇ ਗੁਣ, ਜਿਹੜੇ ਗੁਣ ਗਾਉਂਦੇ ਨੇ ਉਹ ਸੂਰਮੇ ਵੀ ਬਣ ਜਾਂਦੇ ਨੇ, ਜਿਹੜੇ ਗੁਣ ਗਾਉਂਦੇ ਨੇ ਉਹ ਧਰਤੀ ਤੇ ਜਿੱਥੇ ਮੱਥਾ ਰੱਖਦੇ ਨੇ ਉਸ ਧਰਤੀ ਤੇ ਨਿਸ਼ਾਨ ਪੈ ਜਾਂਦਾ ਹੈ। ਬਾਬਾ ਦੀਪ ਸਿੰਘ ਜੀ, ਦੁਨੀਆਂ ਦੇ ਲੋਕ ਮੱਥੇ ਟੇਕ ਟੇਕ ਕੇ ਮੱਥੇ ਤੇ ਨਿਸ਼ਾਨ ਪੈ ਲੈਂਦੇ ਹੈ, ਕਹਿੰਦੇ ਸਜਦਾ ਕੀਆ ਜ਼ਮੀਨ ਪਰ ਤੇਰੀ ਨਿਸ਼ਾਨ ਹੁਆ ਤੋ ਕਿਆ ਹੁਆ, ਸਜਦਾ ਵੋ ਕਰ ਕਿ ਜਿਸ ਜ਼ਮੀਨ ਪੇ ਨਿਸ਼ਾਨ ਹੋ ਗਿਆ, ਕਿ ਮੱਥਾ ਤੇਰਾ ਉੱਥੇ ਟਿਕੇ ਕਿ ਉਸ ਧਰਤੀ ਨੂੰ ਸਾਰੀ ਦੁਨੀਆਂ ਪੂਜੇ। ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਸਜਦਾ ਕੀਤੇ ਬਿਨਾਂ ਕੋਈ ਨਹੀਂ ਤੁਰਦਾ, ਅੱਗੇ ਉਸ ਧਰਤੀ ਤੇ ਸਜਦਾ ਹੁੰਦਾ, ਇਹ ਸਜਦਾ ਆਇਆ ਵਡਭਾਗੀ ਹਰ ਸੱਚੇ ਕੇ ਗੁਣ ਗਾਵਣਿਆ। 12 ਸਾਲ ਦੀ ਉਮਰ ਸੀ, 11 ਸਾਲ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ 'ਚ ਬਾਲਕ ਦੀਪੇ ਨੂੰ ਲੈ ਕੇ ਗਏ ਇਹਨਾਂ ਦੇ ਮਾਤ ਪਿਤਾ ਜੀ, ਤੇ ਜਿਸ ਵੇਲੇ ਗਏ ਤੇ 1699 ਦੀ ਵਿਸਾਖੀ ਦੇ ਦਿਨ ਸਨ, ਤੇ ਬਾਲਕ ਦੀਪਾ ਕਹਿੰਦਾ ਜੀ ਆਪਣੇ ਮਾਂ ਪਿਓ ਨੂੰ, ਮੈਂ ਤੇ ਹੁਣ ਇੱਥੇ ਰਹਿਣਾ, ਮੈਂ ਤੇ ਹੁਣ ਗੁਰੂ ਕਾ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ